ਜੀ ਧੰਨਵਾਦ ਗੁਰੂ ਗੋਬਿੰਦ ਸਿੰਘ ਜੀ, ਧੰਨਵਾਦ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨਵਾਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਣੀ, ਊਟ ਗਈ ਮੈਂ ਤੇਰੀ, ਨਾ ਤੁਮ ਡੋਰ ਨਾ ਹੋ ਦਿੱਤੇ ਰੱਖ ਨਿਹਾਰੇ ਮੇਰੀ। ਤੂੰ ਸਮਰੱਥ ਵੱਡਾ, ਮੇਰੀ ਮਤੇ ਥੋੜੀ ਰਾਮ, ਪਲ ਹੈ ਕਿਰਤ ਕਲਾ, ਪੂਰਨ ਦ੍ਰਿਸ਼ ਤੇਰੀ ਰਾਮ। ਹਾਂਜੀ, ਕਰੀਏ ਅਰਮ ਜੀ, ਕਰੋ ਫਿਰ ਪੜੋ। ਹੁਣ ਪੜਦਾ ਗੁਰਨੀਤ ਸਿੰਘ ਜੀ, ਆਪ ਜੀ ਪੜਦੇ। हाँ जी पढ़ दें जी। वाहिगुरु हम मतहीन मूर्ख मुग्ध अंधे, साते गोरे मार गे पाए। परम पूजनीक वाहिगुरु सतਿਗੁਰੂ ਤੀਜੇ ਪਾਤਸ਼ਾਹ ਜੀ, ਸਤਿਗੁਰੂ ਦੂਜੇ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਹਨ। हे ਪਿਆਰਿਓ, ਹਮ ਦਸ ਦਾਸ ਸ਼ੁਭ ਮਤ ਤੋਂ ਹੀਣ ਰਹਿਤ ਮੂਰਖ ਮੁਗਧ ਬੇਸਮਝ ਗੁਰਸ਼ਬਦ ਅਰਥਾਂ ਰੂਪੀ ਨੇਤਰਾਂ ਤੋਂ ਰਹਿਤ ਅੰਧੇ ਸਾਂ। ਧੰਨ ਸਾਤੇ ਗੋਰੇ ਅੰਗਦ ਦੇਵ ਸਾਹਿਬ ਜੀ ਨੇ ਕਿਰਪਾ ਕਰਕੇ ਗੁਰਸ਼ਬਦ ਅਰਥ ਰੂਪੀ ਨੇਤਰ ਬਖਸ਼ ਕੇ ਗੁਰੂ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਪਾਏ ਦਿੱਤਾ ਹੈ। ਵਾਹਿਗੁਰੂ ਛੱਛਾ ਹਾਂਜੀ, ਛੋਗਰੇ। ਇਹਦੇ ਵਿੱਚ ਵਿਚਾਰ ਇਹ ਹੈ ਵੀ ਆਪਾਂ ਅੰਨੇ ਹੁੰਨੇ ਆ ਪਹਿਲਾਂ, ਮਾਤੇਹੀਣ ਮੂਰਖ ਮੁਗਧ ਅੰਧੇ ਸਾਤੇ ਗੋਰੇ ਮਾਰ ਕੇ ਪਾਏ, ਇੱਕੋ ਹੀ ਤੁਕ ਹੈ। ਇਹੀ ਤੁਕ ਕਰ ਲਿਓ ਐਤਕੀ, ਤੇ ਇਹਦਾ ਅਰਥ ਸਹਿਤ ਲਿਖ ਲਿਓ। ਪਿਛਲੀ ਤੁਕ ਕਰ ਲਈ ਸੀ ਆਪ ਜੀ ਨੇ ਸਾਰਿਆਂ ਨੇ। ਪਿਛਲੀ ਵਾਰੀ ਕਿਹੜੀ ਤੁਕ ਸੀਗੀ? ਦਾਸ ਨੇ ਦਾਸ ਮੈਂ ਤੋਂ ਵਹਿ ਦਾਸ, ਗ੍ਰਹਿ ਕੁਟੰਬ ਮੈਂ ਸਦਾ ਉਦਾਸ। ਉੱਤੇ ਵਾਲੀ ਤੁਕ ਕੀ ਸੀ? ਸਿੱਖਿਆ ਦੀ ਗੱਲ ਇਹ ਹੈ ਵੀ ਅੰਧੇ ਹੁੰਨੇ ਆਪਾਂ, ਅੰਨਾ ਹੁੰਦਾ ਹੈ। ਇੱਕ ਤਾਂ ਹੈ ਵੀ ਆਪਾਂ ਕਹਾਂਗੇ ਵੀ ਸਾਡੇ ਤਾਂ ਅੱਖਾਂ ਹੈਗੀਆਂ, ਤਾਂ ਅਸੀਂ ਅੰਨੇ ਕਿਵੇਂ, ਦੋ ਅੱਖਾਂ ਲੱਗੀਆਂ ਸਾਡੇ, ਸਾਰਾ ਕੁਝ ਦੇਖਦੀਆਂ। ਅੰਨੇ ਆਪਾਂ ਗੁਰਬਾਣੀ ਦੇ ਗੁਰਸ਼ਬਦ ਦੇਖਣ ਵਾਲੇ ਪਾਸਿਓਂ, ਆਪੇ ਗੁਰੂ ਭਗਤੀ ਦੇ ਰਸਤਾ ਦੇਖਣ ਵਾਲੇ ਪਾਸਿਓਂ। ਆਪਾਂ ਭਗਤੀ ਕਰਦੇ ਨਾ ਭਗਤੀ ਦਾ ਰਸਤਾ ਦੇਖਦੇ ਆ, ਨਾ ਜਾਣਦੇ ਆ ਫਿਰ ਭਗਤੀ ਦਾ ਰਸਤਾ। ਪਰ ਇਸ ਕਰਕੇ ਜਦੋਂ ਗੁਰਸ਼ਬਦਾਂ ਦੇ ਆਪਾਂ ਅਰਥ ਚਿੱਤ 'ਚ ਵਸਾਉਣ ਲੱਗ ਜਾਂਦੇ ਹਾਂ, ਤਾਂ ਉਦੋਂ ਫਿਰ ਆਪਾਂ ਨੂੰ ਰਸਤਾ ਫਿਰ ਮੰਨਣ ਲੱਗ ਜਾਂਦੇ ਹਾਂ, ਤਾਂ ਰਸਤਾ ਤੇ ਆਪਾਂ ਚੱਲ ਪੈਂਦੇ ਹਾਂ। ਜਦੋਂ ਅਰਥ ਆਪਾਂ ਸਮਝਣ ਲੱਗ ਗਏ, ਪੜ੍ਹਨ ਲੱਗ ਗਏ, ਤਾਂ ਉਦੋਂ ਰਸਤਾ ਸਮਝ ਲਓ ਦੇਖਣ ਲੱਗ ਗਿਆ। ਤੇ ਫਿਰ ਜਦੋਂ ਮੰਨਣ ਲੱਗ ਗਏ, ਉਦੋਂ ਰਸਤੇ ਤੇ ਚੱਲਣ ਲੱਗ ਪਏ। ਹੁਣ ਜੇ ਕੋਈ ਇਸ ਤਰ੍ਹਾਂ ਦਾ ਹੋਵੇ ਵੀ ਇਕੱਲੇ ਅਰਥ ਸਾਰੇ ਹੀ ਜਾਣਦਾ ਹੋਵੇ, ਸੁਣਦਾ ਹੋਵੇ, ਮੰਨਦਾ ਕੁਛ ਵੀ ਨਾ ਹੋਵੇ, ਫਿਰ ਉਹ ਸਾਰੀ ਉਮਰ ਉੱਥੇ ਹੀ ਖੜਾ ਰਹਿੰਦਾ, ਉਹ ਚੱਲਦਾ ਨਹੀਂ। ਤਾਂ ਸਾਰੇ ਕੰਮ ਹੀ ਕਰਨੇ ਆ, ਅਰਥ ਪੜ੍ਹਨੇ ਤਾਂ ਬਹੁਤ ਜ਼ਰੂਰੀ ਹੈ, ਸਮਝਣੇ ਬਹੁਤ ਜ਼ਰੂਰੀ ਹੈ, ਪਰ ਮੰਨਣਾ ਸਭ ਤੋਂ ਵੱਡੀ ਗੱਲ ਹੈ। ਤੇ ਕਮਾਉਣਾ ਫਿਰ ਜ਼ਿੰਦਗੀ ਦੇ ਵਿੱਚ ਪ੍ਰੈਕਟਿਸ ਕਰਨੀ, ਮਤਲਬ ਕਿਉਂਕਿ ਜਿਹੜੀ ਚੀਜ਼, ਹੁਣ ਕੋਈ ਡਾਕਟਰ ਬਣਿਆ, ਉਹ ਡਾਕਟਰ ਹੁਣ ਪ੍ਰੈਕਟਿਸ ਹੀ ਨਾ ਕਰੇ, ਵੀ ਡਾਕਟਰ ਦੀ ਪੜ੍ਹਾਈ ਕਰਕੇ ਉਹਨੇ ਫਿਰ ਕੀ ਦਿਮਾਗ ਤੇ ਬੋਝ ਪਾਇਆ ਨਾ। ਤਾਂ ਇਸ ਕਰਕੇ ਇਹ ਚੀਜ਼ਾਂ ਸਦਾ ਹੀ ਉਹੀ ਚੀਜ਼ ਪੜ੍ਹੀ ਸਫਲੀ ਹੈ ਜਿਹੜੀ ਆਪਾਂ ਜ਼ਿੰਦਗੀ ਦੇ ਵਿੱਚ ਅਪਣਾਈਏ। ਨਹੀਂ ਤਾਂ ਜਿਵੇਂ ਕੋਈ ਗਧਾ ਹੈ, ਗਧੇ ਦੇ ਉੱਤੇ ਭਾਰ ਲੱਦਿਆ ਹੁੰਦਾ, ਉਵੇਂ ਉਹਨੂੰ ਕੋਈ ਮਤਲਬ ਨਹੀਂ ਹੁੰਦਾ। ਜਿਵੇਂ ਨਾ ਇੱਕ ਰਿਸ਼ੀ ਜਾਂਦਾ ਸੀ, ਇੱਕ ਰਿਸ਼ੀ ਦਾ ਨਾਮ ਸੀ ਦੁਰਵਾਸਾ ਰਿਸ਼ੀ, ਤੇ ਉਹ ਹਮੇਸ਼ਾ ਹੀ ਕੌੜਾ ਹੀ ਬੋਲਦਾ ਹੁੰਦਾ ਸੀਗਾ। ਤੇ ਉਹਨੇ ਜਦੋਂ ਦੂਸਰੇ ਰਿਸ਼ੀ ਨੇ, ਰਿਸ਼ੀ ਤਾਂ ਬੜਾ ਵੱਡਾ ਸੀਗਾ ਤੇ ਸ਼ਕਤੀਆਂ ਵੀ ਸੀਗੀਆਂ, ਤੇ ਜੋ ਦੂਸਰੇ ਰਿਸ਼ੀ ਦੇ ਕੋਲ ਦੀ ਲੰਘਣ ਲੱਗਿਆ ਨਾ, ਤੇ ਉਹਨੇ ਜਾਣ ਕੇ ਇਹਨੂੰ ਛੇੜਿਆ, ਕਹਿੰਦਾ ਗਰਦਬ ਗਛਤੀ, ਗਰਦਬ ਗਛਤੀ, ਗਰਦਬ ਹੁੰਦਾ ਗਧਾ, ਗਛਤੀ ਮਤਲਬ ਵੀ ਜਾ ਰਿਹਾ ਹੈ। ਇਹ ਫਿਰ ਗੁੱਸੇ 'ਚ ਆ ਗਿਆ। ਨਾਮ ਸੀਗਾ ਦੁਰਭਾਸ਼ਾ, ਭਾਸ਼ਾ ਹੁੰਦੀ ਹੈ ਜਿਹੜੀ ਲੈਂਗੁਏਜ, ਤੇ ਦੁਰ ਮਤਲਬ ਪੁੱਠੀ ਲੈਂਗੁਏਜ, ਖੋਟੀ ਲੈਂਗੁਏਜ, ਪੁੱਠਾ ਹੀ ਬੋਲਣਾ, ਸਿੱਧਾ ਨਹੀਂ ਬੋਲਣਾ। ਤੇ ਕਹਿੰਦਾ ਗਧਾ ਕਿਹਨੂੰ ਕਿਹਾ, ਗਰਦਬ ਕਿਹਨੂੰ ਕਿਹਾ। ਸੰਸਕ੍ਰਿਤ 'ਚ ਬੋਲਿਆ ਸੀ ਨਾ ਗਰਦਬ ਗਛਤੀ। ਤਾਂ ਇਹਦੇ ਨਾਲ ਇੱਕ ਗਧਾ ਤੁਰਿਆ ਜਾਂਦਾ ਸੀਗਾ ਦੁਰਭਾਸ਼ਾ ਰਿਸ਼ੀ ਦੇ ਨਾਲ, ਉਹਦੇ ਤੇ ਬਹੁਤ ਸਾਰੇ ਗ੍ਰੰਥ ਲੱਦੇ ਹੋਏ ਸੀ ਉਹਨੇ। ਤੇ ਉਹ
ਇਹਨੇ ਕਿਉਂਕਿ ਪੁਰਾਣੇ ਜ਼ਮਾਨੇ 'ਚ ਰਿਵਾਜ਼ ਸੀਗਾ ਵੀ ਜਿੱਥੋਂ ਜਿੱਥੋਂ ਦੀ ਜਾਂਦੇ ਹੁੰਦੇ ਸੀ ਨਾ, ਉੱਥੇ ਉੱਥੇ ਗ੍ਰੰਥ ਜਿਹੜੇ ਆ ਨਾ ਵਿਦਿਆ ਦੇ, ਉਹ ਨਾਲ ਹੀ ਲੈ ਕੇ ਜਾਂਦੇ ਹੁੰਦੇ ਸੀ। ਜੇ ਸਮੁੰਦਰ 'ਚੋਂ ਜਾਣਾ ਹੈ ਤਾਂ ਉਹ ਬੇੜੀ 'ਚ ਪਾ ਲੈਂਦੇ ਸੀ। ਅਜੇ ਕਿਤੇ ਹੋਰ ਕਿਤੋਂ ਜਾਣਾ ਹੈ, ਸ਼ਿਪ 'ਚ ਨਾਲ ਲੈ ਜਾਂਦੇ, ਜਾਂ ਜੇ ਰੇਗਿਸਤਾਨ 'ਚੋਂ ਜਾਣਾ ਹੈ, ਮਾਰੂਥਲ 'ਚੋਂ ਡੈਜ਼ਰਟ 'ਚੋਂ ਜਾਣਾ ਹੈ, ਤਾਂ ਫਿਰ ਊਠਾਂ ਦੇ ਉੱਤੇ ਲੱਦ ਲੈਂਦੇ। ਤਾਂ ਇਸ ਤਰ੍ਹਾਂ ਕਰਕੇ ਉਹ ਸੁਭਾਅ ਬਣੇ ਹੋਏ ਸੀਗੇ ਲੈ ਕੇ ਜਾਣ ਦੇ। ਕਿਉਂ ਲੈ ਕੇ ਜਾਂਦੇ ਸੀਗੇ? ਜਿੱਥੇ ਜਾਂਦੇ ਨਾ, ਮੰਨ ਲਓ ਕੋਈ ਇੱਕ ਪ੍ਰੋਵਿੰਸ ਤੋਂ ਦੂਜੀ ਪ੍ਰੋਵਿੰਸ 'ਚ ਗਿਆ, ਉੱਥੇ ਰਾਜੇ ਨੂੰ ਜਾ ਕੇ ਕਹਿੰਦੇ ਵੀ ਮੇਰੀ ਚਰਚਾ ਕਰਾ। ਚਰਚਾ ਹੁੰਦੀ ਹੈ ਵੀ ਮੇਰੀ ਗੋਸ਼ਟੀ ਕਰਾ, ਵੀ ਗੋਸ਼ਟ ਕਰਨੀ ਹੈ, ਮੈਂ ਵਾਦ ਵਿਵਾਦ ਕਰਨਾ ਹੈ, ਵੀ ਮੈਂ ਕੋਈ ਪ੍ਰਸ਼ਨ ਪੁੱਛੂੰਗਾ, ਡਿਬੇਟ ਹੁੰਦੀ ਹੈ ਜਿਵੇਂ, ਤਾਂ ਉਹ ਮੈਂ ਪ੍ਰਸ਼ਨ ਪੁੱਛੂੰਗਾ ਤੇ ਤੇਰਾ ਕੋਈ ਵਿਦਵਾਨ ਹੈਗਾ ਜਿਹੜਾ ਮੇਰੇ ਪ੍ਰਸ਼ਨਾਂ ਦੇ ਉੱਤਰ ਦੇ ਸਕੇ, ਆਂਸਰ ਕਰ ਸਕੇ। ਤਾਂ ਫਿਰ ਉਹ ਸਾਰੇ ਚਰਚਾ ਕਰਦੇ ਸੀ, ਜਿੱਥੇ ਜਿੱਥੇ ਜਾਂਦੇ ਉੱਥੇ ਉੱਥੇ ਜਿੱਤ ਜਾਂਦੇ। ਫਿਰ ਤਾਂ ਉਹ ਉਹਦੇ ਗ੍ਰੰਥ ਖੋਹ ਲੈਂਦੇ, ਜਿਹੜੇ ਸਾਹਮਣੇ ਵਾਲਾ ਬੰਦਾ ਜਿਹੜਾ ਹਾਰ ਜਾਂਦਾ ਨਾ, ਉਹਦੇ ਗ੍ਰੰਥ ਖੋਹ ਕੇ ਆਪਦੇ ਕੋਲੇ ਰੱਖ ਲੈਂਦੇ। ਤੇ ਫਿਰ ਉਹਨਾਂ ਨੂੰ ਅੱਗੇ ਲੈ ਕੇ ਜਾਂਦੇ, ਤਾਂ ਫਿਰ ਦੇਖਣੇ ਵਾਲਾ ਵੀ ਕਹਿੰਦਾ ਵੀ ਇਹਨੂੰ ਤਾਂ ਬੜੇ ਗ੍ਰੰਥ ਲੈ ਕੇ ਚੱਲਦਾ ਨਾਲ, ਤਾਂ ਇਹਦਾ ਮਤਲਬ ਇਹ ਹੈ ਵੀ ਇਹਨੇ ਬੜੇ ਬੰਦੇ ਜਿੱਤੇ ਹੋਏ ਆ। ਪਰ ਪੰਡਤਾਂ ਦਾ ਕਈਆਂ ਦਾ ਤਾਂ ਪੱਕਾ ਹੀ ਅਭਿਆਸ ਹੁੰਦਾ ਸੀ ਵੀ ਦਿਗਵਿਜੇ ਕਰਨੀ ਹੈ, ਅਸੀਂ ਦਿਗਵਿਜੇ ਕਰਨੀ ਹੈ, ਵੀ ਸਾਰੇ ਸੰਸਾਰ ਨੂੰ ਹੀ ਜਿੱਤ ਲੈਣਾ ਹੈ, ਸਾਰੇ ਕੋਈ ਸਾਡੇ ਬਰਾਬਰ ਦੀ ਵਿੱਦਿਆ ਪੜ੍ਹਨੇ ਵਾਲਾ ਨਹੀਂ ਹੁੰਦਾ। ਤਾਂ ਇਸ ਤਰ੍ਹਾਂ ਦੁਰਭਾਸ਼ਾ ਰਿਸ਼ੀ ਨੇ ਵੀ ਜਿਹੜੇ ਇਹ ਗ੍ਰੰਥ ਲੱਦੇ ਗਏ ਸੀ ਨਾਲ ਉਹ ਗਦੇ ਦੇ ਉੱਤੇ। ਜਿਵੇਂ ਮਹਾਰਾਜ ਦਾ ਸਦੀ ਵਾਰ ਦੇ ਵਿੱਚ ਸ਼ਲੋਕ ਵੀ ਆਉਂਦਾ ਹੈ ਨਾ, ਪਾੜੇ ਪਾੜੇ ਗੱਡੀ ਲੱਦੀ ਇਹ, ਪਾੜੇ ਪਾੜੇ ਭਰੀ ਇਹ ਸਾਥ, ਪਾੜੇ ਪਾੜੇ ਬੇੜੀ ਪਾਈ ਹੈ, ਪਾੜੇ ਪਾੜੇ ਗੱਡੀ ਇਹ ਖਾਤ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਜਿਵੇਂ ਇਹਨਾਂ ਦਾ ਇਹਨਾਂ ਦੀ ਲੋਕਾਂ ਨਾਲ ਲੜਾਈ ਝਗੜਾ, ਮੈਂ ਵੱਡਾ ਵਿਦਵਾਨ ਹਾਂ, ਮੈਂ ਵੱਡਾ ਵਿਦਵਾਨ ਹਾਂ, ਵਿਦਿਆ ਦਾ ਹੰਕਾਰ ਹੋਇਆ ਹੁੰਦਾ ਸੀ। ਵਿਦਿਆ ਪੜ੍ਹ ਕੇ ਹੰਕਾਰ ਨਹੀਂ ਕਰਨਾ ਹੁੰਦਾ, ਵਿਦਿਆ ਪੜ੍ਹ ਕੇ ਤਾਂ ਮਹਾਰਾਜ ਨਾਲ ਜੁੜਨਾ ਹੁੰਦਾ ਹੈ। ਕਿਸੇ ਦੀ ਵੀ ਘੱਟ ਵਿਦਿਆ ਹੋਵੇ ਤੇ ਉਹਦਾ ਤਿਰਸਕਾਰ ਨਹੀਂ ਕਰਨਾ ਹੁੰਦਾ ਕਦੇ। ਜਿਵੇਂ ਕਵੀ ਸੰਤੋਖ ਸਿੰਘ ਜੀ ਬਹੁਤ ਵੱਡੇ ਵਿਦਵਾਨ ਸੀ ਨਾ, ਤੇ ਕੋਈ ਵਿਦਵਾਨ ਉਹਨਾਂ ਦੀ ਰਾਜੇ ਕੋਲ ਜਿਹੜੇ ਕੋਲ ਰਹਿੰਦੇ ਸੀਗੇ, ਤੇ ਉਹ ਉਹਦੇ ਕੋਲ ਰਹਿ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਆਹ ਕਥਾ ਲਿਖਦੇ ਹੁੰਦੇ ਸੀਗੇ, ਤੇ ਕਥਾ ਸੁਣਾਉਂਦੇ ਹੁੰਦੇ ਸੀਗੇ, ਤੇ ਨਾਲ ਹੀ ਜਿਹੜਾ ਹੈ ਉਹ ਰਾਜੇ ਦੇ ਦਰਬਾਰ 'ਚ ਵੀ ਕਥਾ ਕਰਦੇ ਸੀਗੇ, ਰਾਜਾ ਵੀ ਸੁਣਦਾ ਸੀ ਕਥਾ। ਤੇ ਉਹ ਉੱਥੇ ਕੋਈ ਪੰਡਿਤ ਆ ਗਿਆ, ਤੇ ਪੰਡਿਤ ਕਹਿੰਦਾ ਵੀ ਮੈਂ ਚਰਚਾ ਕਰਨੀ ਹੈ ਤੁਹਾਡੇ, ਹੈ ਕੋਈ ਨਾਲ ਚਰਚਾ ਕਰਾ ਦਿੰਨੇ ਕਵੀ ਸੰਤੋਖ ਸਿੰਘ ਜੀ ਨਾਲ। ਕਵੀ ਜੀ ਨੂੰ ਪਤਾ ਸੀਗਾ ਵੀ ਇਹਨੇ ਵਿਚਾਰੇ ਨੇ ਚਰਚਾ ਕੀ ਕਰਨੀ ਹੈ, ਤੇ ਇਹਨੇ ਤਾਂ ਹਾਰ ਜਾਣਾ, ਚਰਚਾ ਇੱਥੇ ਦੀ ਰਾਜ ਸਭਾ ਦੇ ਵਿੱਚ ਬੇਇੱਜ਼ਤੀ ਹੋ ਜਾਣੀ ਹੈ, ਕਿਉਂਕਿ ਕਵੀ ਸੰਤੋਖ ਸਿੰਘ ਜੀ ਦੇ ਵਰਗਾ ਵਿਦਵਾਨ ਵੱਡਾ ਤਾਂ ਕੋਈ ਨਹੀਂ ਸੀ। ਤੇ ਫਿਰ ਇਹ ਕਹਿਣ ਲੱਗੇ ਕਿ ਜਦੋਂ ਕਵੀ ਸੰਤੋਖ ਸਿੰਘ ਜੀ ਨੂੰ ਆ ਕੇ ਕਹਿੰਦੇ ਆ ਵੀ ਤੁਸੀਂ ਮੇਰੇ ਨਾਲ ਚਰਚਾ ਕਰੋ, ਕਵੀ ਜੀ ਨੇ ਮਨਾ ਕਰਤਾ ਵੀ ਅਸੀਂ ਨਹੀਂ ਚਰਚਾ ਕਰਨੀ। ਤਾਂ ਫਿਰ ਇਹਨਾਂ ਨੇ ਦੁਬਾਰੇ ਜਾ ਕੇ ਰਾਜੇ ਨੂੰ ਕਹਿੰਦਾ ਵੀ ਦੇਖਿਆ, ਰਾਤ ਨੂੰ ਉਸ ਦਿਨ ਜਿੱਦਣ ਕਵੀ ਜੀ ਨੇ ਮਨਾ ਕਰਤਾ ਨਾ, ਤਾਂ ਉਦੋਂ ਰਾਤ ਨੂੰ ਕਵੀ ਜੀ ਇਹਦੇ ਕੋਲ ਗਏ, ਤੇ ਇਹਨੂੰ ਕਹਿੰਦੇ ਰਾਤ ਨੂੰ ਜਾ ਕੇ ਵੀ ਪੰਡਿਤ ਜੀ ਵੀ ਤੁਸੀਂ ਜਿੱਤ ਗਏ, ਤੇ ਆ ਲਓ ਤੁਸੀਂ ਭੇਟਾ ਲੈ ਕੇ ਮੈਂ ਤੁਹਾਡੇ ਕੋਲ ਹਾਜ਼ਰ ਹੋਇਆ, ਵੀ ਤੁਸੀਂ ਚਰਚਾ ਛੱਡੋ, ਕਿਹੜੀ ਚਰਚਾ ਕਰਨੀ ਹੈ ਤੁਸੀਂ ਆਪਾਂ, ਤੇ ਤੁਸੀਂ ਆ ਲਓ ਭੇਟਾ ਲਓ, ਤੇ ਤੁਸੀਂ ਅੱਗੇ ਕਿਸੇ ਨਗਰ 'ਚ ਜਾ ਵੜੋ। ਫਿਰ ਇਹ ਖੁਸ਼ ਹੋ ਗਿਆ ਪੰਡਿਤ ਜਿਹੜਾ ਸੀ, ਇਹਨੂੰ ਪਤਾ ਲੱਗਿਆ, ਇਹਨੇ ਆਖਿਆ ਵੀ ਇਹ ਤਾਂ ਮੇਰੇ ਤੋਂ ਡਰਦਾ ਹੈ ਵੀ ਰਾਜ ਸਭਾ 'ਚ ਮੇਰੀ ਬੇਇੱਜ਼ਤੀ ਹੋਊਗੀ, ਤਾਂ ਮੈਨੂੰ ਭੇਟਾ ਲੈ ਕੇ ਮਿਲਿਆ। ਤਾਂ ਅਗਲੇ ਦਿਨ ਜਾ ਕੇ ਇਹਨੇ ਰਾਜ ਸਭਾ ਦੇ ਵਿੱਚ ਰੌਲਾ ਪਾਤਾ, ਰੌਲਾ ਪਾਇਆ, ਤੇ ਫਿਰ ਕਹਿਣ ਲੱਗਿਆ ਵੀ ਇਹ ਤੁਹਾਡਾ ਜਿਹੜਾ ਵੱਡਾ ਵਿਦਵਾਨ ਤੁਸੀਂ ਮੰਨਦੇ ਹੋ ਕਵੀ ਸੰਤੋਖ ਸਿੰਘ, ਉਹ ਤਾਂ ਮੇਰੇ ਤੋਂ ਇਸ ਤਰ੍ਹਾਂ ਕਰਕੇ ਭੇਟ ਦੇ ਦੇ ਕੇ ਮਿਲਦਾ ਹੈ, ਤੇ ਮੈਨੂੰ ਜਿਹੜਾ ਹੈ ਉਹ
ਕਹਿੰਦਾ ਵੀ ਤੁਸੀਂ ਜਾਓ, ਕਿਹੜੀ ਚਰਚਾ ਕਰਨੀ ਹੈ, ਇਹ ਤਾਂ ਡਰਦਾ ਕੋਈ ਹੋਰ ਵਿਦਵਾਨ ਹੀ ਨਹੀਂ ਤੁਹਾਡੇ ਕੋਲ। ਤਾਂ ਉਹ ਰਾਜੇ ਨੂੰ ਬੜਾ ਦੁੱਖ ਲੱਗਿਆ। ਉਹ ਕਹਿੰਦਾ ਵੀ ਕਵੀ ਜੀ ਨੇ ਇਸ ਤਰ੍ਹਾਂ ਕੀਤਾ, ਤੇ ਇਹ ਕਿਉਂ ਕੀਤਾ, ਕਵੀ ਜੀ ਤੇ ਇਸ ਤਰ੍ਹਾਂ ਵੱਡੇ ਵਿਦਵਾਨ ਹੈ ਕਵੀ ਸੰਤੋਖ ਸਿੰਘ। ਤੇ ਉਹਨਾਂ ਨੇ ਫਿਰ ਕਵੀ ਸੰਤੋਖ ਸਿੰਘ ਜੀ ਨੂੰ ਸੱਦਿਆ, ਤੇ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਤੁਸੀਂ ਇਹ ਕੀਤਾ ਹੈ, ਇਹ ਕਿਹਾ। ਕਹਿੰਦੇ ਹਾਂਜੀ, ਇਸ ਤਰ੍ਹਾਂ ਹੀ ਕਿਹਾ ਜਿਵੇਂ ਇਹ ਕਹਿੰਦਾ ਹੈ। ਤੇ ਕਹਿੰਦੇ ਇਹ ਕਿਉਂ ਕਿਹਾ ਤੁਸੀਂ, ਇਹ ਕਿਉਂ ਕੀਤਾ? ਕਹਿੰਦੇ ਇਹ ਬਾਅਦ ਚ ਦੱਸਾਂਗੇ, ਹੁਣ ਪਹਿਲਾਂ ਚਰਚਾ ਹੀ ਕਰ ਲਈਏ, ਫਿਰ ਬਾਅਦ ਚੋਂ ਗੱਲ ਕਰਦੇ ਆਂ ਵੀ ਇਹ ਕਿਉਂ ਕਿਹਾ। ਤੇ ਚਲੋ, ਉਹ ਪੰਡਤ ਤਿਆਰ ਹੀ ਸੀ ਚਰਚਾ ਕਰਨ ਵਾਸਤੇ। ਰਾਜਾ ਵੀ ਖੁਸ਼ ਹੋ ਗਿਆ ਵੀ ਹੁਣ ਚਰਚਾ ਚਲੋ ਹੋਊਗੀ। ਤੇ ਰਾਜੇ ਜਿਹੜੇ ਨਾ ਉਹ ਫੈਸਲਾ ਕਰਾਉਂਦੇ ਹੁੰਦੇ ਸੀ ਚਰਚਾ ਦਾ, ਵੀ ਦੋ ਬੰਦੇ ਪੁੱਛਣਗੇ ਤੇ ਕੋਈ ਜੱਜ ਵੀ ਚਾਹੀਦਾ ਨਾ, ਜਿੱਤ ਹਾਰ ਦਾ ਕਹਿਣਾ ਵੀ ਤੂੰ ਜਿੱਤ ਗਿਆ ਤੂੰ ਹਾਰ ਗਿਆ। ਤਾਂ ਉਹ ਕਹਿਣ ਲੱਗਿਆ ਰਾਜੇ ਨੂੰ, ਜਦੋਂ ਚਰਚਾ ਹੋਈ ਤੇ ਦੋ ਤਿੰਨ ਸਵਾਲ ਉਹਨੇ ਕੀਤੇ ਤੇ ਕਵੀ ਜੀ ਨੇ ਉਹਨੂੰ ਨਿਰੁੱਤਰ ਕਰਤਾ। ਅੱਗੋਂ ਪ੍ਰਸ਼ਨ ਪੁੱਛਿਆ ਤੇ ਉਹਨੂੰ ਕੋਈ ਗੱਲ ਨਾ ਆਵੇ, ਤੇ ਉਹ ਪੰਡਤ ਚਰਚਾ ਦੇ ਵਿੱਚ ਹਾਰ ਗਿਆ। ਜਦੋਂ ਇੰਨੀ ਗੱਲ ਹੋਈ ਤੇ ਕਹਿਣ ਲੱਗੇ, ਅਹ ਸਾਰਿਆਂ ਨੇ ਜੈ ਜੈਕਾਰ ਦੇ ਜੈਕਾਰੇ ਬੁਲਾਤੇ ਕਵੀ ਸੰਤੋਖ ਸਿੰਘ ਜੀ ਦੇ, ਕਵੀ ਸੰਤੋਖ ਸਿੰਘ ਜੀ ਵਰਗਾ ਕੌਣ ਹੈ। ਤੇ ਫਿਰ ਇਹ ਰਾਜਾ ਕਹਿੰਦਾ ਵੀ ਤੁਸੀਂ ਤਾਂ ਇਹਨੂੰ ਮਿੰਟ ਦੋ ਨਹੀਂ ਲਾਏ ਹਰਾਉਣ ਵਾਸਤੇ, ਤੇ ਇੰਨੇ ਚਿਰ ਚ ਘੱਟ ਤੋਂ ਘੱਟ ਸਮੇਂ 'ਚ ਤੁਸੀਂ ਹਰਾਤਾ, ਤੇ ਫਿਰ ਵੀ ਤੁਸੀਂ ਮਨਾ ਕਿਉਂ ਕਰਦੇ ਸੀ ਚਰਚੇ ਤੇ? ਪੰਡਤ ਦੇ ਮੂੰਹ ਤੋਂ ਮੱਖੀ ਨਾ ਉੱਡੇ, ਵਿਚਾਰਾ ਬੈਠਾ ਹੱਥ ਜੋੜ ਕੇ। ਤੇ ਫਿਰ ਇਹ ਕਹਿੰਦੇ ਵੀ ਮੈਂ ਤਾਂ ਇਸ ਕਰਕੇ ਮਨਾ ਕੀਤਾ ਸੀ ਵੀ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੈ ਜਿਹੜਾ, ਉਹ ਕਿਸੇ ਨੂੰ ਬੇਇੱਜ਼ਤ ਨਹੀਂ ਕਰਦਾ ਭਰੀ ਸਭਾ ਦੇ ਵਿੱਚ। ਤਾਂ ਮੈਂ ਇਹਦੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ ਸੀ, ਵੀ ਇਹਦੀ ਇਨਸਲਟ ਨਹੀਂ ਕਰਨਾ ਚਾਹੁੰਦਾ ਸੀ, ਵੀ ਇਹ ਵਿਚਾਰਾ ਹਾਰ ਗਿਆ, ਇਹਦੀ ਬੇਇੱਜ਼ਤੀ ਸਾਰੀ ਸਭਾ ਨੇ ਕਹਿਣਾ, ਇਹਨੂੰ ਗਾਲਾਂ ਕੱਢਣੀ। ਤੇ ਇਸ ਕਰਕੇ ਪੜ੍ਹੀ ਵਿੱਦਿਆ ਫੇਰ ਹੀ ਸਫਲੀ ਹੈ, ਜਦੋਂ ਆਏ ਨਹੀਂ ਬਈ ਵਿੱਦਿਆ ਪੜ੍ਹ ਕੇ ਤੇ ਫਿਰ ਕਵੇ ਵੀ ਆਹ ਫਲਾਨਿਆ ਤੂੰ ਆਹ ਸਵਾਲ ਦਾ ਉੱਤਰ ਦੇ, ਤੂੰ ਆਹ ਗ੍ਰੰਥ ਪੜ੍ਹਿਆ ਕਿ ਨਹੀਂ ਪੜ੍ਹਿਆ, ਤੇ ਆਹ ਦੱਸ ਇਹਦਾ ਕੀ ਅਰਥ ਹੈ। ਕਿਸੇ ਨੂੰ ਇੱਕ ਤਾਂ ਹੈ ਨਾ ਵੀ ਚਲੋ ਉਹਨਾਂ ਨਾਲ ਵੈਸੇ ਗੁਰਬਾਣੀ ਦੀਆਂ ਗੱਲਾਂ ਕਰਨੀਆਂ ਜਾਂ ਕੋਈ ਹੋਰ, ਇੱਕ ਹੈ ਵੀ ਪੁੱਛਣਾ ਹੀ ਇਸੇ ਕਰਕੇ ਵੀ ਮੈਂ ਇਹਨੂੰ ਪੁੱਛੂੰਗਾ ਤੇ ਇਹਨੂੰ ਆਉਂਦਾ ਨਹੀਂ ਹੋਣਾ, ਤਾਂ ਫਿਰ ਇਹਦਾ ਪਤਾ ਲੱਗ ਜਾਊਗਾ ਸਾਰਿਆਂ ਨੂੰ ਵੀ ਇਹਨੂੰ ਤਾਂ ਆਉਂਦਾ ਨਹੀਂਗਾ। ਤਾਂ ਉਹ ਕਿਸੇ ਨੂੰ ਨੀਵਾਂ ਦਿਖਾਉਣ ਲਈ ਤੇ ਕਵੀ ਸੰਤੋਖ ਸਿੰਘ ਨੇ ਕਿਹਾ ਵੀ ਇਹ ਗੁਰੂ ਨਾਨਕ ਜੀ ਦਾ ਜਿਹੜਾ ਸਿੱਖ ਹੈ, ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਇਸ ਤਰ੍ਹਾਂ ਨਹੀਂ ਚਰਚਾ ਕਰਦਾ। ਤਾਂ ਇਸ ਕਰਕੇ ਸਿੱਖਿਆ ਦੀ ਗੱਲ ਇਹ ਹੈ, ਪਰ ਇਹ ਪੰਡਿਤ ਸਾਰੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਸੀ। ਵਿੱਦਿਆ ਤਾਂ ਪੜ੍ਹਨੀ ਬੜੀ ਜ਼ਰੂਰੀ ਹੈ, ਅਰਥ ਪੜ੍ਹਨੇ ਬੜੇ ਜ਼ਰੂਰੀ ਹੈ, ਪਰ ਇਹਨੂੰ ਸਾਂਭਣਾ ਵੀ ਬੜਾ ਜ਼ਰੂਰੀ ਹੈ। ਇਸ ਕਰਕੇ ਜਿਹੜੀ ਗੁਰੂ ਪ੍ਰੇਮਾ ਭਗਤੀ ਹੈ ਨਾਲ, ਇਹਦੇ ਨਾਲ ਸੇਵਾ ਹੈ, ਤੇ ਉਹ ਮਹਾਂਪੁਰਖਾਂ ਦੇ ਨਾਲ ਰਹਿ ਕੇ ਕਰਨੀ, ਇਹ ਸਿੱਖਿਆਵਾਂ ਫਿਰ ਉੱਥੋਂ ਹੀ ਆਉਂਦੀਆਂ। ਹੁਣ ਇਕੱਲਾ ਬੰਦਾ ਘਰੇ ਬੈਠੇ ਸੰਗਤ ਨਾ ਕਰੇ, ਬਾਣੀ ਨਾ ਪੜ੍ਹੇ ਸੁਣੇ, ਸੰਗਤ ਚ ਨਾ ਜਾਵੇ, ਤੇ ਫਿਰ ਉਹ ਇਕੱਲੇ ਨੇ ਮੈਂ ਸਾਰੇ ਹੀ ਗ੍ਰੰਥ ਪੜ੍ਹ ਲੈਣੇ ਆ, ਮੈਂ ਸਾਰੀ ਵਿੱਦਿਆ ਪੜ੍ਹ ਲੈਣੀ, ਆਹ ਵੀ ਪੜ੍ਹ ਲੈਣਾ ਉਹ ਵੀ ਪੜ੍ਹ ਲੈਣਾ, ਤਾਂ ਫਿਰ ਉਹ ਇਸ ਤਰ੍ਹਾਂ ਦਾ ਪੰਡਤਾਂ ਵਰਗਾ ਬਣ ਜਾਂਦਾ ਹੈ। ਕਦੇ ਕਿਸੇ ਨਾਲ ਮੱਥਾ ਲਾਉਂਦਾ, ਕਦੇ ਕਿਸੇ ਨਾਲ ਮੱਥਾ ਲਾਉਂਦਾ। ਤਾਂ ਇਸ ਕਰਕੇ ਭਾਈ ਸਿੱਖਿਆ ਦੀ ਗੱਲ ਇਹ ਹੈ ਵੀ ਵਿੱਦਿਆ ਤਾਂ ਪੜ੍ਹਨੀ ਜ਼ਰੂਰ ਹੈ, ਪਰ ਉਹ ਇਸ ਤਰ੍ਹਾਂ ਵੀ ਨਹੀਂ ਪੜ੍ਹਨੀ ਜਿਵੇਂ ਪੰਡਤ ਪੜ੍ਹਦੇ ਹੁੰਦੇ ਸੀਗੇ। ਤਾਂ ਦੂਸਰੀ ਗੱਲ ਵੀ ਦੁਰਭਾਸ਼ਾ ਰਿਸ਼ੀ ਵੀ ਇਸ ਤਰ੍ਹਾਂ ਹੀ ਸੀਗਾ। ਤਾਂ ਉਹਨੇ ਦੁਰਭਾਸ਼ਾ ਰਿਸ਼ੀ ਨੇ ਜਦੋਂ ਨਾਲ ਖੋਤੇ ਲਏ ਹੋਏ ਸੀਗੇ ਜਾਂ ਗਧੇ ਲਏ ਸੀਗੇ, ਉਹਦੇ ਤੇ ਸਾਰੀ ਲੱਦੀ ਵੀ ਸੀਗੀ, ਕਿਤਾਬਾਂ ਲੱਦੀਆਂ ਹੋਈਆਂ ਸੀ। ਤੇ ਕਿਤਾਬਾਂ ਲੱਦੀਆਂ ਤੇ ਉਹ ਜਿਹੜਾ ਦੂਜਾ ਰਿਸ਼ੀ ਸੀ ਨਾ, ਉਹ ਬੋਲਿਆ, ਕਹਿੰਦਾ ਗਰਦਬ ਗਛਤੀ। ਗਰਦਬ ਗਛਤੀ ਮਤਲਬ ਗਧਾ ਤੁਰਿਆ ਜਾਂਦਾ ਹੈ, ਗਛਤੀ ਤੁਰਿਆ ਜਾਂਦਾ ਹੈ, ਤੇ ਗਰਦਬ ਦਾ ਮਤਲਬ ਗਧਾ। ਜਦੋਂ ਉਹ ਬੋਲਿਆ ਉਹਨੂੰ ਬੜਾ ਗੁੱਸਾ ਆ ਗਿਆ। ਨਾਮ ਹੀ ਦੁਰਭਾਸ਼ਾ ਰਿਸ਼ੀਆਂ ਨੇ ਤਾਂ ਹੀ ਰੱਖਿਆ ਸੀ ਵੀ ਪੁੱਠਾ ਹੀ ਬੋਲਦਾ ਹੈ। ਜਦੋਂ ਬੋਲਿਆ ਕਹਿੰਦਾ ਕਿਹਨੂੰ ਕਿਹਾ ਕਰਦਾ, ਕਹਿੰਦਾ ਤੈਨੂੰ ਕਿਹਾ ਹੈ। ਰਿਸ਼ੀ ਕਹਿੰਦਾ, ਉਹ ਕਹਿੰਦਾ ਮੈਨੂੰ ਕਿਉਂ ਕਿਹਾ ਹੈ? ਤੇ ਕਹਿੰਦਾ ਇਸ ਕਰਕੇ ਕਿਹਾ ਹੈ ਵੀ ਤੂੰ ਜੋ ਪੜ੍ਹਦਾ ਹੈ ਨਾ, ਉਹਨੂੰ ਵਿਚਾਰਦਾ ਨਹੀਂ, ਤੇ ਉਹ ਵਿਚਾਰ ਕੇ ਮੰਨਦਾ ਨਹੀਂ, ਕ੍ਰੋਧ ਨਹੀਂ ਤਿਆਗਦਾ। ਸਾਰਿਆਂ ਨੂੰ ਤੂੰ ਦੁਖੀ ਕੀਤਾ, ਕਦੇ ਕਿਸੇ ਨੂੰ ਸਰਾਪ ਦਿੰਦਾ, ਕਦੇ ਕਿਸੇ ਨੂੰ ਸਰਾਪ ਦਿੰਦਾ। ਜੇ ਤੂੰ ਕ੍ਰੋਧ ਤਿਆਗੇ ਤਾਂ ਫਿਰ ਤਾਂ ਨਹੀਂ, ਨਹੀਂ ਤਾਂ ਜਿਵੇਂ ਇਹ ਗਧਾ ਹੈ, ਗਧੇ ਦੇ ਸਿਰ ਤੇ ਉੱਤੇ ਭਾਰ ਰੱਖਿਆ ਕਿਤਾਬਾਂ ਦਾ, ਤੇ ਗਧੇ ਨੂੰ ਤਾਂ ਕੋਈ ਮਤਲਬ ਨਹੀਂ ਨਾ ਵੀ ਮੇਰੇ ਤੇ ਏਡੇ ਕੀਮਤੀ ਗ੍ਰੰਥ ਪਏ ਆ, ਗਧੇ ਨੂੰ ਤਾਂ ਭਾਰ ਹੀ ਲੱਗਦਾ। ਉਵੇਂ ਤੇਰੀ ਵਿੱਦਿਆ ਪੜ੍ਹੀ ਦਾ ਭਾਰ ਹੀ ਹੈ ਤੇਰੇ ਸਿਰ ਤੇ ਜੇ ਤੂੰ ਕਮਾਉਂਦਾ ਨਹੀਂ। ਤਾਂ ਇਸ ਕਰਕੇ ਇਹ ਗੁਰਬਾਣੀ ਦੇ ਅਰਥਾਂ ਤੋਂ ਬਗੈਰ ਤਾਂ ਆਪਾਂ ਨਹੀਂ ਹੈ, ਗੁਰਬਾਣੀ ਦੇ ਗਿਆਨ ਤੋਂ ਬਗੈਰ ਜਾਂ ਇਤਿਹਾਸ ਦੇ ਗਿਆਨ ਤੋਂ ਬਗੈਰ ਆਪਾਂ ਨਹੀਂ ਹੈ। ਪਰ ਫਿਰ ਇਹਨੂੰ ਜਿਵੇਂ ਵਰਤਣਾ, ਉਹ ਵੀ ਸਹੀ ਤਰੀਕੇ ਨਾਲ ਵਰਤਣਾ ਹੈ। ਉਹ ਜਿਵੇਂ ਮਹਾਰਾਜ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੈ, ਗੁਰਸਿੱਖਾਂ ਨੇ ਸਿੱਖਿਆ ਦਿੱਤੀ ਹੈ। ਇਹ ਗੱਲ ਤਾਂ ਲੰਮੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਹੋਰ ਵੀ ਕਾਫੀ ਜ਼ਿਆਦਾ ਇਸ ਤਰ੍ਹਾਂ ਦੇ ਗੁਰਸਿੱਖਾਂ ਨੇ ਆ ਕੇ ਸਵਾਲ ਪੁੱਛੇ ਸੀਗੇ, ਪਰ ਚਲੋ ਇੰਨਾ ਕਿ ਆਪਾਂ ਸਾਰੀਏ। ਤੇ ਮਹਾਰਾਜ ਕਹਿ ਰਹੇ ਆ ਵੀ ਅੰਨੇ ਆਪਾਂ ਗੁਰ ਸ਼ਬਦਾਂ ਦੇ ਗਿਆਨ ਤੋਂ ਬਿਨਾਂ, ਅਰਥ ਰੂਪੀ ਨੇਤਰ ਬਖਸ਼ ਕੇ
ਗੁਰੂ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਤੇ ਪਾਏ, ਆਪ ਜੀ ਨੇ ਪਾ ਦਿੱਤਾ। ਔਰ ਇਹ ਦੋ ਸਾਖੀਆਂ ਜਿਹੜੀਆਂ ਦੁਰਭਾਸ਼ਾ ਰਿਸ਼ੀ ਵਾਲੀ ਤੇ ਕਵੀ ਸੰਤੋਖ ਸਿੰਘ ਜੀ ਵਾਲੀ, ਦੋਵੇਂ ਆਪਾਂ ਇੰਗਲਿਸ਼ ਚ ਕਰ ਲੈਂਦੇ ਹਾਂ, ਫਿਰ ਅੱਗੇ ਚੱਲਦੇ ਹਾਂ। Vaheguru. So Maharaj is saying that हम मतहीन मूर्ख मुगध अंधे साथी गोरे मारा के पाए। So धन श्री गुरु धन श्री गुरु Arjan धन श्री Guru Amardas Sahib Ji is expressing their thankfulness to Guru Angad Dev Ji, that because they said that before their meeting with the Guru Sahib or their introduction to the Guru Shabad, they said that I was blind enough and they couldn't understand what Gurbani Ji is trying to say. So the Sakhi, the main moral of the two Sakhis is that no matter how much Vidya we learn or how much Vidya we study, we shouldn't develop any pride or any ego within it. It is important to study the Vidya, but the byproduct of it is that we often get proud of ourselves. But Guru Sahib says that we shouldn't do that. Because the first Sakhi is about Durbhasha Rishi. So one day he was going in through a forest along with his donkey, and he had kept all of his grunts on top of on the donkey. So when he was going through, he met another rishi, and Durbhasha Rishi was of that. His name was Durbhasha, which basically means Bhasha means language, and Dur means harsh. So he got this name because he used to speak harsh words to other people. So when he met the rishi, that rishi said, Gardab Gachti. So these are Sanskrit words. Gardab Gashti. Gardab means literally means donkey. So when he heard those words, he got really upset and angry, and he said, "Who are you calling donkey to?" So the rishi said, "I'm calling it to you." So he said, "Why are you calling it to me?" So the rishi said that because of your harsh words and your curses, everyone is upset. Um, you don't do daya on anyone. You don't show your compassion, just like how the donkey is carrying all those grunts. It's just a weight for the donkey. Donkey doesn't know that that he's carrying all the grunts. So if you keep anything else of the same weight, it's the same for the donkey. Similarly, all these grunts, although you have studied all of them, but it's just like a weight on your head because you haven't contemplated any of those. After Even after reading all those grunts, you still have so much anger in you, and you keep cursing all the people around you. So you haven't really learned anything. You're just proud of reading all those grunts, but you haven't really got anything in value in return. And the second Sakhi is about Kavi Santokh Singh Ji, the great Kavi of the Panth, who have written the Guru Itihas. So one day, so the Kaviji were residing in a kingdom along with the Raja, along with the king. So one day, another Kavi came to that kingdom and said that I want to do charcha with the Kavi Santokh Singh Ji, because in that time it was a very common practice that Kavis used to, or even the Vidwan, they used to come and do charcha so that they can defeat the other Kavi of that area. And after defeating that, they usually get some prize in return, and that's how they boasted they show off their vidya and their whatever they have learned so far. So that another Kavi came to that kingdom and said that I want to do charcha in the divan in front of all of them with Kavi Santokh Singh Ji. So when Kavi Ji heard about this, in the night, they went to that Kavi who came in and said that I do not want to do Pandit. Oh, okay.
Okay, so there was a Pandit, Vidwan Pandit, that came into that kingdom to do charcha with Kavi Santokh Singh ji. So when Kavi ji got to know about that there is a Pandit who is in the area and who wants to do charcha the next morning, so at night Kavi ji went to that Pandit and said that I scholar. Yeah, so Pandit basically means scholar, who have read a lot of Vidya. So at night Kaviji told that Pandit, that scholar, that I do not want to do any competition with you or any charcha with you. Here you can take this money as a peta and I accept my defeat. So that Pandit, that scholar, thought that that Kaviji has already accepted a defeat. So he got really happy. So the very next morning, in the divan of the Raja, in front of everyone, he said everyone that your Kavi came to me last night and accepted his defeat. Therefore, I declare myself as better than him. So the Raja got really upset and he called Kaviji and said, "Why did you do that?" So Kaviji said so Kaviji said it's okay, if he wants to do the charcha then he can do it. So they started the charcha. So charcha is basically questions and answers. One person asks the question, the other have to answer, and if the other doesn't answer, then they lose. So they started the charcha. So that scholar first asked 2 or 3 questions to Kaviji, and Kaviji easily answered all of them. And then when Kaviji asked some questions, he couldn't answer any of them. So the Raja was really surprised. He said to Kaviji that you were able to defeat this scholar in in a moment of minutes, but still, why did you do that? Why did you went to him at night and accepted your defeat? So Kaviji said that as the Sikh of Guru Nanak Dev Ji, we should not insult anyone, no matter who he or she is, in front of a lot of people. So that's why it's not for myself. I wanted to respect this scholar. That's why I didn't want to do any charcha in front of all the people in the divan. And that scholar got really embarrassed and he left. So the moral here is that no matter how much vidwan we get, how much vidya we study, we shouldn't use it to let other people down or make them feel low, and make ourselves feel that we know better, or know more than what others know. Good person. Proceed, please. ਪੜਾ ਜੀ ਚਲੋ ਜੀ ਅੱਗੇ। ਦੋ ਚਾਰ ਫਿਰ ਅੱਗੇ ਪੜੋ। ਤਾਂ ਇਹ ਦੋ ਤੁਕਾਂ ਆਪ ਜੀ ਲਿਖ ਲਿਆ, ਇਹਨਾਂ ਦਾ ਅਭਿਆਸ ਕਰਿਓ। ਇੱਕ ਹੀ ਤੁਕ ਹੈ ਵੈਸੇ ਤਾਂ। ਹਮ ਮਤਹੀਣ ਮੂਰਖ ਮੁਗਧ ਅੰਧੇ, ਸਾਤੇ ਗੋਰੇ ਮਾਰਗੇ ਪਾਏ। ਅਰਥਾ ਸਹਿਤ ਲਿਖ ਲਿਓ ਤੇ ਨਾਲੇ ਬੋਰਡ ਤੇ ਨਾਲੇ ਇਹ ਦੋ ਤੁਕਾਂ ਜਪੀ, ਇੱਕ ਹੀ ਤੁਕ ਜਪੀ ਜਾਇਆ ਕਰੋ। ਹਮ ਮਤਹੀਣ ਮੂਰਖ ਮੁਗਧ ਅੰਧੇ, ਸਾਤੇ ਗੋਰੇ ਮਾਰਗੇ ਪਾਏ। ਇਹ ਅਸੀਂ ਮੂਰਖ ਹੈਗੇ ਸੀਗੇ, ਹੁਣ ਵੀ ਹੈ, ਤੇ ਮਹਾਰਾਜ ਨੇ ਆਪਾਂ ਨੂੰ ਕੁਛ ਸਿੱਖੀ ਦੇ ਰਸਤੇ ਤੇ ਪਾਤਾ ਵੀ ਸਾਡਾ ਭਲਾ ਮਹਾਰਾਜ ਕਰਦੇ। ਹਾਂਜੀ ਅੱਗੇ। ਵਾਹਿਗੁਰੂ ਛੱਛਾ ਛੋਹਰੇ ਇੱਥੇ ਦਾਸ ਤਾਈਂ ਐਨੀ ਤੁਮਾਰੇ। ਕੁਐਸਚਨਸ ਕਿਸੇ ਨੂੰ? ਚਲੋ ਜੀ ਗੁਰਪ੍ਰਸਾਦ ਅੱਗੇ। ਵਾਹਿਗੁਰੂ ਛੱਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀ ਹਾਰੇ। ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ। ਛੱਛਾ ਅੱਖਰ ਦੁਆਰਾ ਸਤਿਗੁਰੂ ਚੌਥੇ ਪਾਤਸ਼ਾਹ ਜੀ ਦੇ ਸਨਮੁਖ ਕਹਿੰਦੇ ਹਨ, ਇਹ ਮਹਾਰਾਜ ਸਾਹਿਬ ਜੀ, ਜੋ ਤੁਮਾਰੇ ਆਪ ਜੀ ਦੇ ਦਾਸਨ ਦਾਸ ਹਨ। ਦਾਸਨ ਦਾਸ ਉਹਨਾਂ ਕੇ ਪਾਨੀ ਹਾਰੇ, ਪਾਣੀ ਭਰਨ ਵਾਲੇ। ਛੋਹਰੇ ਨਿੱਕੇ ਦਾਸਨ ਦਾਸ ਹਨ। ਛੱਛਾ ਛਾਰੂ ਹੋਤ ਤੇਰੇ ਸੰਤਾਂ, ਆਪਣੀ ਕਿਰਪਾ ਕਰੋ ਭਗਵੰਤਾ। ਛੱਛਾ ਅੱਖਰ ਦੁਆਰਾ ਫਰਮਾਉਂਦੇ ਹਨ, ਅੱਛਾ, ਹੇ ਅੱਛੇ ਭਗਵੰਤਾ। ਅੱਖਰ ਦੁਆਰਾ ਦਾ ਮਤਲਬ ਕੀ ਹੈ? ਅੱਛਾ ਜਿਵੇਂ ਸਾਰੇ ਅੱਖਰ ਹੈ ਨਾ, ਚੱਚਾ ਛੱਛਾ ਜੱਜਾ 35 ਅੱਖਰੀ ਹੈ। ਉਹ ਸਤਿਗੁਰੂ ਜੀ ਦੀ ਬਾਣੀ ਹੈ, ਗੁਰੂ ਅਰਜਨ ਦੇਵ ਜੀ ਦੀ, 250 ਅੰਗ ਤੇ, 250 ਅੰਗ ਤੇ ਉਹ ਹੈ ਗੌੜੀ 52 ਅੱਖਰੀ। ਤੇ ਇਸ ਤਰ੍ਹਾਂ 52 ਅੱਖਰੀ ਕਬੀਰ ਜੀ ਦੀ ਵੀ ਹੈ,
ਗੁਰੂ ਅਰਜਨ ਦੇਵ ਜੀ, ਉਹਦੇ 'ਚ ਸਾਰੇ ਅੱਖਰ ਆਉਂਦੇ ਆ। ਅੱਖਰਾਂ ਦੁਆਰਾ ਸਿੱਖਿਆ ਹੈ, ਅੱਖਰਾਂ ਤੋਂ ਉਪਦੇਸ਼ ਦਿੱਤਾ ਗਿਆ ਵੀ ਇਹ ਅੱਖਰ ਤੋਂ ਇਹ ਸਿੱਖਿਆ ਲਓ। ਹੁਣ ਮਹਾਰਾਜ ਨੇ ਛੱਛੇ ਤੋਂ ਉਪਦੇਸ਼ ਦਿੱਤਾ ਹੈ। ਜਿਵੇਂ 12 ਮਾਹ ਮਹੀਨਿਆਂ ਦੁਆਰਾ ਉਪਦੇਸ਼ ਦਿੱਤਾ ਹੈ ਨਾ, ਪਿਛਲੇ ਹਫਤੇ ਆਪਾਂ ਕੀਤਾ ਸੀਗਾ, ਪਿਛਲੇ ਤੋਂ ਪਿਛਲੇ ਵੀਕ ਸ਼ਾਇਦ, ਤੇ ਪਿਛਲੇ ਵੀਕ ਤਾਂ ਸ਼ਾਇਦ ਆਪਾਂ ਲਾ ਹੀ ਨਹੀਂ ਸਕੇ ਸੀ ਕਲਾਸ। ਤੇ ਉਵੇਂ ਹੀ 52 ਅੱਖਰੀ ਚੋਂ ਇਹ ਤੁਕਾਂ ਨੇ। 52 ਅੱਖਰੀ ਦੇ ਵਿੱਚ ਸਾਰੇ ਜਿਹੜੇ ਅੱਖਰ ਮਹਾਰਾਜ ਨੇ ਲਿੱਤੇ, ਇਹ ਛੱਛਾ, ਛੱਛੇ ਦੁਆਰਾ ਉਪਦੇਸ਼ ਕਰਦੇ। ਛੱਛਾ ਛੋ ਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀ ਹਾਰੇ। ਹਾਂਜੀ, ਪੜੋ ਦੁਬਾਰੇ ਫਿਰ। ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ। ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ। ਛੱਛਾ ਅੱਖਰ ਦੁਆਰਾ ਸਤਿਗੁਰੂ ਚੌਥੇ ਪਾਤਸ਼ਾਹ ਜੀ ਦੇ ਸਨਮੁਖ ਕਹਿੰਦੇ ਹਨ, ਇਹ ਮਹਾਰਾਜ ਸਾਹਿਬ ਜੀ, ਜੋ ਤੁਮਾਰੇ ਆਪ ਜੀ ਦੇ ਦਾਸਨ ਦਾਸ ਹਨ, ਦਾਸਨ ਦਾਸ ਉਹਨਾਂ ਕੇ ਪਾਣੀ ਹਾਰੇ, ਪਾਣੀ ਭਰਨ ਵਾਲੇ ਛੋਹਰੇ ਨਿੱਕੇ ਦਾਸਨ ਦਾਸ ਹਨ। ਛੱਛਾ ਇਹ ਛਾਰੋ ਵੱਡੀ ਵੱਡੀ ਹੋ ਗੱਲ ਇਹਦੇ ਵਿੱਚ ਇਹ ਦੇਖੋ ਕਿ ਜਦੋਂ ਜਿਹੜੇ ਮਹਾਰਾਜ ਦੇ ਜੋ ਤੁਮਾਰੇ ਆਪ ਜੀ ਦੇ ਦਾਸਨ ਦਾਸ ਹਨ ਨਾ, ਆਪ ਜੀ ਦੇ ਦਾਸ ਹਨ, ਜੋ ਦਾਸਨ ਦਾਸ ਉਹਨਾਂ ਕੇ ਪਾਣੀ ਹਰੇ, ਪਾਣੀ ਭਰਨ ਵਾਲਾ ਹੈ। ਜਿਵੇਂ ਪਿੱਛੇ ਵੀ ਆਇਆ ਸੀ ਨਾ, ਦਾਸ ਨੇ ਦਾਸ ਨਿਤ ਹੋਵਹਿ ਦਾਸ, ਵੀ ਦਾਸਾਂ ਦਾ ਦਾਸ ਬਣਨਾ, ਵੀ ਜੋ ਗੁਰੂ ਸਾਹਿਬ ਦੇ ਦਾਸਨ ਦੇ ਦਾਸ ਹੈ, ਉਹਨਾਂ ਦਾ ਅੱਗੇ ਪਾਣੀ ਭਰਨੇ ਵਾਲਾ ਹੈ, ਵੀ ਉਹਨਾਂ ਦੀ ਸੇਵਾ ਕਰਨ ਵਾਲਾ ਹੈ। ਪਾਣੀ ਭਰਨ ਵਾਲੇ ਦਾ ਮਤਲਬ ਪਾਣੀ ਲਿਆ ਕੇ ਦੇਣਾ, ਸਾਰੀ ਹੋਰ ਸੇਵਾ ਕਰਨੀ। ਗੁਰਸਿੱਖਾਂ ਦੀ ਸੇਵਾ, ਜਿਹੜੇ ਨਾਮ ਜਪਦੇ ਉਹਨਾਂ ਦੀ ਸੇਵਾ ਦੀ ਬਹੁਤ ਹੀ ਮਹਾਨਤਾ ਹੈ। ਤੇ ਪਾਣੀ ਭਰਨ ਵਾਲੇ ਛੋਹਰੇ ਨਿੱਕੇ ਦਾਸਨ ਦਾਸ, ਛੋਹਰੇ ਦਾ ਅਰਥ ਹੁੰਦਾ ਨਿੱਕੇ ਛੋਟੇ, ਤੇ ਦਾਸਨ ਦਾਸ ਹਨ। ਹਾਂਜੀ। ਛੱਛਾ ਛਾਰੋ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰਹੁ ਭਗਵੰਤਾ। ਛੱਛਾ ਅੱਖਰ ਦੁਆਰਾ ਫਰਮਾਉਂਦੇ ਹਨ, ਹੇ ਭਗਵੰਤਾ ਵਾਹਿਗੁਰੂ ਜੀ, ਜਿਸ ਤੇ ਆਪਣੀ ਕਿਰਪਾ ਕਰਹੁ ਕਰਦੇ ਹੋ, ਉਹ ਤੇਰੇ ਆਪ ਜੀ ਦੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ ਆਦਿ ਸੰਤਾਂ ਦੀ ਛਾਰ ਚਰਨ ਧੂੜ ਹੋਤ ਹੋ ਜਾਂਦਾ ਹੈ। ਵਾਹਿਗੁਰੂ ਖੱਤਰੀ ਬ੍ਰਾਹਮਣੁ ਸੂਦੋ ਬੈਸੁ, ਉਦਰੈ ਸਿਮਰੇ ਚੰਡਾਲ, ਜੇ ਨੇ ਜਿਵੇਂ ਜਾਣਿਓ। ਪਿਛਲੀਆਂ ਦੋ ਤੁਕਾਂ ਨਾ, ਉਹ ਮਹਾਰਾਜ ਅੱਗੇ ਅਰਦਾਸ ਕਰਨੀ, ਤੁਕਾਂ ਬਾਰ-ਬਾਰ ਪੜ੍ਹ ਕੇ ਵੀ ਛੱਛਾ ਛਾਰ ਹੋਤ ਤੇਰੇ ਸੰਤਾਂ, ਆਪਣੀ ਕਿਰਪਾ ਕਰੋ ਭਗਵੰਤਾ। ਮਹਾਰਾਜ ਆਪ ਆਪਣੀ ਕਿਰਪਾ ਕਰੋ ਵੀ ਤੁਹਾਡੇ ਜਿਹੜੇ ਸੰਤ ਨੇ, ਗੁਰਸਿੱਖ ਨੇ, ਉਹਨਾਂ ਦੀ ਛਾਰ ਚਰਨ ਧੂੜ ਹੋ ਸਕੀਏ, ਭਾਵ ਉਹਨਾਂ ਦੀ ਸੇਵਾ 'ਚ ਲੱਗ ਸਕੀਏ ਤੇ ਸੇਵਾ ਤੋਂ ਭੱਜੀਏ ਨਾ। ਇਸ ਕਰਕੇ ਗੁਰਬਾਣੀ 'ਚ ਤਾਂ ਵੱਡੀ ਤੋਂ ਵੱਡੀ ਮਹਾਨਤਾ ਹੈ ਗੁਰਸਿੱਖਾਂ ਦੀ ਸੇਵਾ, ਦੀ ਸੇਵਾ, ਗੁਰੂ ਮਹਾਂਪੁਰਖਾਂ ਦੀ ਸੇਵਾ ਦੀ ਧਿਆਨ 'ਚ ਰੱਖਣ ਵਾਲੀ ਹੈ ਕਿ ਸੰਤ ਮਹਾਂਪੁਰਖ ਜਿਹੜੇ ਵਿਰਲੇ ਵਿਰਲੇ ਹੁੰਦੇ ਆ, ਜੋੜਦਾ ਹੋਵੇ ਤੇ ਆਪ ਦੇ ਨਾਲ ਜੁੜਦਾ ਹੋਵੇ। ਚਲੋ ਜੀ, ਤਾਂ ਕਰਕੇ ਸ੍ਰੀ ਗੁਰੂ ਜਿੱਥੇ ਸੰਤ ਦਾ ਅਰਥ ਬਣੇ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਰਥ ਲਾ ਕੇ ਤੇ ਫਿਰ ਗੱਲ ਵਧੀਆ ਸਮਝ ਆ ਜਾਂਦੀ ਹੈ। ਵੀ ਜਿਵੇਂ ਸੰਤ ਦਾ ਅਰਥ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੇ ਵਾਲੇ ਜਿਹੜੇ ਪ੍ਰੇਮੀ ਹੈ, ਗੁਰਸਿੱਖ ਨੇ, ਤੇ ਜਿਹੜੇ ਸਤਸੰਗੀ ਨੇ, ਤੇ ਉਹਨਾਂ ਦੀ ਜਿਹੜੀ ਸੇਵਾ ਹੈ, ਉਹ ਵੀ ਗੁਰਸਿੱਖਾਂ ਦੀ ਸੇਵਾ, ਉਹ ਵੀ ਮਹਾਰਾਜ ਦੀ ਸੇਵਾ ਹੀ ਹੈ। ਹਾਂਜੀ। ਵਾਹਿਗੁਰੂ ਖੱਤਰੀ ਬ੍ਰਾਹਮਣੁ ਸੂਦੋ ਬੈਸੋ, ਉਦਰੈ ਸਿਮਰੇ ਚੰਡਾਲ, ਜੇਨੇ ਕੋਈ ਹੋਰ ਜਾਣਿਓ। ਪ੍ਰੇਮੀ ਨੂੰ ਬੇਨਤੀ ਕਰ ਦਿੰਦੇ, ਉਹ ਪੜ੍ਹ ਲੈਣਗੇ। ਹਾਂਜੀ। ਇਹ ਆਪ ਜੀ ਨੇ ਪੜ੍ਹਤਾ, ਦੋ ਪੜ੍ਹ ਲਏ। ਵਾਹਿਗੁਰੂ ਵਾਹਿਗੁਰੂ ਖੱਤਰੀ ਬ੍ਰਾਹਮਣੁ ਸੂਦੁ ਬੈਸੁ, ਉਦਰੈ ਹਾਂਜੀ, ਸਿਮਰੇ ਕਿਰਪਾ ਕਰੋ ਜੀ ਚੰਡਾਲ। ਕੋਈ ਹੋਰ। ਉਹ ਹਾਂਜੀ, ਚਲੋ ਜੀ ਚਲੋ। ਓਕੇ ਜੀ। ਵਾਹਿਗੁਰੂ ਖੱਤਰੀ ਬ੍ਰਾਹਮਣੁ ਸੂਦੁ ਬੈਸੁ, ਉਦਰੈ ਸਿਮਰੇ ਚੰਡਾਲ, ਜਿਨੇ ਜਾਣਿਓ ਪ੍ਰਭੁ ਆਪਨਾ, ਨਾਨਕ ਤਿਸਹਿ ਰਵਾਦ। ਵਾਹਿਗੁਰੂ ਨਾਨਕ ਸੱਚੇ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਉਂਦੇ ਹਨ, ਹੇ ਭਾਈ ਸ਼ਸਤਰਧਾਰੀ ਖੱਤਰੀ ਬ੍ਰਾਹਮਣੋ,
ਸੂਦ ਸੂਦਰ ਬੈਸ ਖੇਤੀ ਕਰਨ ਵਾਲਾ ਤੇ ਭਾਵੇਂ ਚੰਡਾਲ ਵੀ ਕਿਉਂ ਨਾ ਹੋਵੇ, ਮਹਾਰਾਜ ਸਾਹਿਬ ਜੀ ਨੂੰ ਸਿਮਰੇ ਯਾਦ ਕਰਕੇ ਉਧਰੈ ਵਾਹਿਗੁਰੂ ਉਧਰੈ ਤਰ ਜਾਂਦਾ ਹੈ। ਭਾਵ ਜਮਾ ਜੂਨਾ ਔਗਣਾ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ। ਇਨ੍ਹਾਂ ਚੋਂ ਜਿਨੇ ਜਿਸ ਨੇ ਵੀ ਆਪਣਾ ਸਮਰੱਥ ਪ੍ਰਭੂ ਜੀ ਜਾਣ ਲਏ ਹਨ, ਉਹ ਭਾਵੇਂ ਚੰਡਾਲ ਹੋਵੇ, ਦਾਸਨ ਦਾਸ ਤਿਸ ਦੀ ਰਵਾਲ ਚਰਨ ਧੂੜ ਹੈ। ਹਾਂਜੀ, ਇਹ ਇੰਡੀਆ ਦਾ ਕਾਸਟ ਸਿਸਟਮ ਜਿਹੜਾ ਪੁਰਾਣਾ ਭਾਰਤ ਦਾ ਬਣਿਆ ਹੋਇਆ, ਜਿਹਦੇ ਵਿੱਚ ਬ੍ਰਾਹਮਣ ਆਉਂਦਾ ਹੈ, ਜਿਹੜਾ ਵਿਦਿਆ ਪੜ੍ਹਦਾ ਹੈ ਤੇ ਪੜ੍ਹਾਉਂਦਾ ਹੈ, ਦਾਨ ਲੈਂਦਾ ਹੈ ਤੇ ਦਾਨ ਕਰਦਾ ਹੈ, ਜਗ ਕਰਦਾ ਹੈ ਤੇ ਜਗ ਕਰਾਉਂਦਾ ਹੈ। ਇਹ 6 ਕੰਮ ਕਰਦਾ ਹੈ। ਬ੍ਰਾਹਮਣ ਨੂੰ ਅਧਿਕਾਰ ਹੈ 6 ਕੰਮ ਕਰਨ ਦਾ: ਵਿਦਿਆ ਪੜ੍ਹਨੀ ਤੇ ਪੜ੍ਹਾਉਣੀ, ਦਾਨ ਕਰਨਾ ਤੇ ਦਾਨ ਲੈਣਾ, ਤੇ ਜਗ ਕਰਨਾ ਤੇ ਕਰਾਉਣਾ। ਅੱਗੇ ਜਿਹੜਾ ਛਤਰੀ ਆ ਜਾਂਦਾ ਹੈ, ਛਤਰੀਆਂ ਦੇ ਵਿੱਚ ਰਾਜੇ ਸੂਰਬੀਰ ਸ਼ਸਤਰਧਾਰੀ ਆ ਜਾਂਦੇ ਸੀ। ਇਹ ਹੁੰਦੇ ਸੀਗੇ ਵੀ ਜਿਨ੍ਹਾਂ ਨੇ ਵਿਦਿਆ, ਇਹ ਪੜ੍ਹਦੇ ਨਹੀਂ ਹੁੰਦੇ ਸੀ, ਇਹ ਵਿਦਿਆ ਸੁਣਦੇ ਹੁੰਦੇ ਸੀ ਉਹਨਾਂ ਤੋਂ, ਤੇ ਫਿਰ ਦਾਨ ਕਰਦੇ ਸੀ ਤੇ ਦਾਨ ਲੈਂਦੇ ਸੀਗੇ, ਤੇ ਜਗ ਕਰਾਉਂਦੇ ਸੀ ਤੇ ਜਗ ਕਰਦੇ ਤਾਂ ਨਹੀਂ ਸੀ, ਇਹ ਜਗ ਕਰਾਉਂਦੇ ਹੀ ਸੀਗੇ ਉਹਨਾਂ ਤੋਂ। ਬ੍ਰਾਹਮਣ ਜਗ ਕਰਦੇ ਹੁੰਦੇ ਸੀ। ਦਾਨ ਕਰਨਾ ਤੇ ਜਗ ਕਰਾਉਣਾ, ਇਹ 2 ਕੰਮ ਹੁੰਦੇ ਸੀ ਛਤਰੀ ਦੇ। ਵਿਦਿਆ ਪੜ੍ਹਾ ਲੈਂਦੇ ਸੀ, ਪੜ੍ਹਾਉਣ ਦਾ ਅਧਿਕਾਰ ਨਹੀਂ ਸੀ, ਪੜ੍ਹ ਲੈਂਦੇ ਸੀ, ਸੁਣ ਲੈਂਦੇ ਸੀਗੇ ਬਾਪ। ਇਹ 3 ਕੰਮ ਇਹਨਾਂ ਦੇ ਮੰਨੇ ਗਏ ਛਤਰੀ ਦੇ। ਚੌਥਾ ਕੰਮ ਸੀ ਵੀ ਜੰਗ ਕਰਨਾ, ਰੱਖਿਆ ਕਰਨੀ। ਤੇ ਵੈਸ ਜਿਹੜੇ ਸੀ ਉਹ ਵਪਾਰ ਕਰਦੇ ਸੀਗੇ, ਖੇਤੀ ਕਰਨੀ, ਵਪਾਰ ਕਰਨੀ, ਸਾਰਿਆਂ ਦਾ ਭੋਜਨ ਦਾ ਪ੍ਰਬੰਧ ਕਰਨਾ, ਇਹ ਜਿਹਾ ਕੰਮ ਹਨ। ਤੇ ਸ਼ੂਦਰ ਜਿਹੜੇ ਸੀਗੇ, ਉਹਨਾਂ ਨੂੰ, ਵੈਸ ਤੇ ਸ਼ੂਦਰ ਨੂੰ ਤਾਂ ਬਿਲਕੁਲ ਹੀ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਸੀ, ਵਿਦਿਆ ਪੜ੍ਹਨ ਦਾ। ਤੇ ਸ਼ੂਦਰ ਜਿਹੜੇ ਉਹ ਸਾਰਿਆਂ ਦੀ ਸੇਵਾ ਲਈ ਰੱਖੇ ਹੋਏ ਸੀ। ਉਹਦੇ ਤੋਂ ਵੀ ਗਾਂ ਇੱਕ ਜਾਤੀ ਬਣਾਈ ਸੀ ਚੰਡਾਲ, 5ਵੀਂ, ਜਿਹੜੀ ਸਾਰਿਆਂ ਨਾਲੋਂ ਥੱਲੇ ਮੰਨੀ ਜਾਂਦੀ ਸੀ। ਬਹੁਤ ਹੀ ਮਾੜਾ ਕਾਸਟ ਸਿਸਟਮ ਸੀਗਾ। ਜੇ ਕੋਈ ਸ਼ੂਦਰ ਹੈ ਜਾਂ ਵੈਸ ਹੈ, ਜਨਮ ਕਰਕੇ ਉਹਨੂੰ ਵਿਦਿਆ ਪੜ੍ਹਨ ਦਾ ਅਧਿਕਾਰ ਨਹੀਂ ਸੀ, ਜੋ ਕਿ ਮਾੜੀ ਗੱਲ ਹੈ। ਉਹਦੇ ਜੇ ਉਹ ਗਲਤੀ ਨਾਲ ਕਿਤੇ ਸੁਣ ਵੀ ਲੈਂਦਾ ਤਾਂ ਉਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾਇਆ ਜਾਂਦਾ ਸੀ। ਇਸਤਰੀਆਂ ਨੂੰ ਅਧਿਕਾਰ ਨਹੀਂ ਸੀ ਵਿਦਿਆ ਪੜ੍ਹਨ ਦਾ। ਇਹਦਾ ਗੁਰੂ ਨਾਨਕ ਦੇਵ ਜੀ ਨੇ ਆ ਕੇ ਸਾਰੇ ਅਧਿਕਾਰ ਦਿੱਤੇ ਹੈ। ਮਹਾਰਾਜ ਨੇ ਬਚਨ ਕਹੇ ਨਾ ਵੀ ਜੇ ਕੋਈ ਖੱਤਰੀ ਸੁਣੂਗਾ ਗੁਰਬਾਣੀ ਨੂੰ ਤਾਂ ਖੱਤਰੀ ਵੀ ਤਰੂਗਾ, ਸਿਮਰਨ ਕਰੂਗਾ ਛਤਰੀ ਕਰੂਗਾ ਉਹ ਵੀ ਤਰੂਗਾ, ਤੇ ਬ੍ਰਾਹਮਣ ਕਰੂਗਾ ਉਹ ਵੀ ਤਰੂਗਾ, ਤੇ ਸ਼ੂਦਰ ਕਰੂਗਾ ਜਿਹੜਾ ਉਹ ਨੀਚ ਜਾਤ ਦਾ ਹੋਊਗਾ ਉਹ ਵੀ ਤਰੂਗਾ, ਤੇ ਬੈਸ ਜਿਹੜਾ ਹੈ ਵਪਾਰ ਕਰਨ ਵਾਲਾ ਜਾਂ ਖੇਤੀ ਕਰਨ ਵਾਲਾ ਉਹ ਵੀ ਤਰੂਗਾ, ਤੇ ਚੰਡਾਲ ਜਿਹੜੇ ਨੇ ਉਹ ਵੀ ਖਾਲੀ ਨਹੀਂ ਰਹਿਣਗੇ। ਉਧਰ ਹੈ ਸਿਮਰੇ ਚੰਡਾਲ, ਸਿਮਰ ਕੇ ਚੰਡਾਲ ਦਾ ਵੀ ਕਲਿਆਣ ਹੋ ਜੂ। ਪਹਿਲਾਂ ਤਾਂ ਇਉਂ ਹੀ ਸਮਝਦੇ ਸੀ ਇਕੱਲਾ ਬ੍ਰਾਹਮਣ ਹੀ ਹੈ ਜਿਹੜਾ ਉਹੀ ਹੈ, ਪਰ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ 4 ਵਰਨਾਂ ਕੋ ਸਾਂਝਾ ਦਿੱਤਾ। ਚਾਰੇ ਵਰਨ ਜਿਹੜੇ ਆ, 4 ਵਰਨ ਹੈ। ਕੋਈ ਪੁੱਛ ਲਵੇ ਵੀ 4 ਵਰਨ, 4 ਡਿਵੀਜ਼ਨ ਕੀਤੀਆਂ ਹੋਈਆਂ ਸੀਗੀਆਂ, ਤੇ ਉਹ 4 ਡਿਵੀਜ਼ਨ ਕਿਹੜੀਆਂ ਇਹ ਸੀਗੀਆਂ, ਇਹਨਾਂ ਨੂੰ 4 ਤੇ 5ਵੀਂ ਜਿਹੜੀ ਉਹ ਚੰਡਾਲ, ਸਭ ਤੋਂ ਥੱਲੇ, ਜਿਹੜੇ ਕਿਸੇ ਦਾ ਵੀ ਕੋਈ ਅਧਿਕਾਰ ਨਹੀਂ ਉਹਨੂੰ, ਤੇ ਉਹਨੂੰ ਤਾਂ ਬਸ ਭੁੱਖਾ ਮਾਰਨ ਵਾਸਤੇ ਛੱਡਿਆ ਹੁੰਦਾ ਸੀ। ਇਹਨਾਂ ਨੂੰ ਫਿਰ ਵੀ ਧਰਮ ਦਾ ਤਾਂ ਕਬਜ਼ਾ ਨਹੀਂ ਸੀ ਇਹਨਾਂ ਕੋਲ, ਸੀ ਬ੍ਰਾਹਮਣਾਂ ਕੋਲੇ। ਤੇ ਇਹ ਵਿਦਿਆ ਹੁਣ ਪਰਮਾਤਮਾ ਨਾਲ ਫਿਰ ਕਿਵੇਂ ਜੁੜਨ, ਤਾਂ ਗੁਰੂ ਸਾਹਿਬ ਨੇ ਆ ਕੇ ਇੱਕ ਬਖਸ਼ਿਸ਼ ਕੀਤੀ। ਸਾਰੇ ਫਿਰ ਜਿੰਨੇ ਸਿੱਖ ਸੀ ਨਾ, ਉਹ ਬ੍ਰਾਹਮਣ ਵੀ ਸਿੱਖ ਬਣੇ। ਜਿਵੇਂ ਵੱਡੇ ਵੱਡੇ ਦਿਗਵਿਜੇ ਪੰਡਿਤ ਕਰਕੇ ਆਉਂਦੇ ਹੁੰਦੇ ਸੀ, ਗੁਰੂ ਰਾਮਦਾਸ ਜੀ ਕੋਲੇ ਆਏ ਤਾਂ ਉਹਨਾਂ ਨੂੰ ਮਹਾਰਾਜ ਨੇ ਆਪਣੇ ਸਿੱਖ ਬਣਾ ਲਿਆ ਕਿਰਪਾ ਕਰਕੇ। ਤੇ ਜਿਹੜੇ ਦੂਸਰੇ ਸ਼ੂਦਰ ਹੁੰਦੇ ਸੀ ਜਾਂ ਛਤਰੀ ਰਾਜੇ ਹੁੰਦੇ ਸੀ, ਉਹ ਵੀ ਆ ਕੇ ਸਿੱਖ ਬਣੇ। ਜ਼ਿਆਦਾਤਰ ਜਿਹੜੇ ਛਤਰੀ ਹੁੰਦੇ ਸੀ ਉਹ ਰਾਜੇ ਹੁੰਦੇ ਸੀ। ਤੇ ਫਿਰ ਉਸ ਤੋਂ ਬਾਅਦ ਜਿੰਨੇ ਵੈਸ ਸੀਗੇ, ਸ਼ੂਦਰ ਸੀ, ਤਾਂ ਸਾਰੇ ਸ਼ਰਨ ਚ ਆਉਂਦੇ ਹੀ ਸੀਗੇ।
ਤੇ ਵੱਡੇ ਵੱਡੇ ਵਪਾਰੀ ਜਿਹੜੇ ਸੀਗੇ, ਭਾਈ ਮਨਸੁਖ ਵਰਗੇ, ਭਾਈ ਮੱਖਣ ਸ਼ਾਹ ਲੁਬਾਣਾ ਵਰਗੇ, ਇਹ ਵੀ ਸਾਰੇ ਸਿੱਖ ਬਣੇ, ਦੇਖ ਲਓ। ਤਾਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਅਧਿਕਾਰ ਦਿੱਤਾ, ਇਸਤਰੀਆਂ ਨੂੰ ਵੀ ਅਧਿਕਾਰ ਮਹਾਰਾਜ ਨੇ ਦਿੱਤਾ ਉਸ ਟਾਈਮ ਤੇ ਉੱਤੇ। ਗੁਰੂ ਸਾਹਿਬ ਨੇ ਦੇਸ਼ ਦੀ ਜਿਹੜੀ ਹੈ ਨਾ, ਭਾਰਤ ਦੀ ਸੰਸਕ੍ਰਿਤੀ ਦੀ ਪਲਟ ਕੇ ਰੱਖਤੀ ਸਰ। ਤੇ ਇਹ ਬੰਦੇ ਤਾਂ ਹੀ ਔਖੇ ਸੀਗੇ, ਹੁਣ ਤਾਂ ਹੀ ਔਖੇ ਹੈ ਵੀ ਸਾਡਾ ਜਿਹੜਾ ਵੱਡਾ ਦਰਜਾ ਹੈ ਉਹ ਕਿਉਂਕਿ ਗੁਰੂ ਸਾਹਿਬ ਨੇ ਹਟਾਤਾ। ਤਾਂ ਇਸ ਕਰਕੇ ਫਿਰ ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾਇਆ, ਹਾਦਸੇ ਬਣਾਤਾ ਹੈ। ਅੰਮ੍ਰਿਤ ਛਕਾ ਕੇ ਤਾਂ ਜਮਾਂ ਹੀ ਮਹਾਰਾਜ ਨੇ ਸਭ ਕੁਛ ਹੀ ਜਾਤੀਵਾਦ ਖਤਮ ਹੀ ਕਰ ਦਿੱਤਾ। ਸਾਰਿਆਂ ਨੂੰ ਕਹਿਤਾ ਵੀ ਇਹ ਤਾਂ ਸਾਰੇ ਹੁਣ ਮੇਰੇ ਖਾਲਸੇ ਹੈ। ਖਾਲਸੇ ਦਾ ਮਤਲਬ ਕਿ ਮੇਰੇ ਖਾਸ ਹੈ ਇਹ। ਜਿਵੇਂ ਖਾਲਸਾ ਹੁੰਦੀ ਹੈ ਨਾ, ਉਹ ਰਾਜੇ ਦੀ ਜ਼ਮੀਨ, ਜਿਹੜੀ ਖਾਲਸ ਜ਼ਮੀਨ ਹੁੰਦੀ ਹੈ, ਮਤਲਬ ਉਹਦੀ ਪਰਸਨਲ ਜ਼ਮੀਨ ਹੁੰਦੀ ਹੈ, ਜਿਹਦੇ ਤੇ ਉਹਨੂੰ ਟੈਕਸ ਨਹੀਂ ਦੇਣਾ ਪੈਂਦਾ ਜਾਂ ਕਿਸੇ ਹੋਰ ਦਾ ਅਧਿਕਾਰ ਨਹੀਂ ਹੁੰਦਾ, ਤਾਂ ਉਹਨੂੰ ਖਾਲਸਾ ਕਹਿੰਦੇ। ਖਾਲਸਾ ਜਾਂ ਕਹਿੰਦੇ ਸ਼ੁੱਧ ਨੂੰ, ਵੀ ਜਿਹੜਾ ਜਮਾ ਸ਼ੁੱਧ ਹੈ, ਪਿਓਰ ਹੈ। ਤਾਂ ਉਹ ਖਾਲਸਾ ਜਿਹੜਾ ਪਿਓਰ ਹੈ, ਜਿਹੜਾ ਸ਼ੁੱਧ ਹੈ, ਉਹ ਮਹਾਰਾਜ ਨੇ ਬਣਾਤਾ। ਜਿਹੜਾ ਖੱਤਰੀ ਬ੍ਰਾਹਮਣਾਂ ਦਾ ਜਿਹੜਾ ਝਗੜਾ ਸੀ, ਇਹ ਮੁਕਾਤਾ ਬੈਸਾਂ ਸ਼ੂਦਰਾਂ। ਇੱਥੇ ਵੀ ਉਪਦੇਸ਼ ਕਰ ਰਹੇ ਵੀ ਕੋਈ ਵੀ ਜਿਹੜਾ ਇਹਨਾਂ ਚ ਸਿਮਰਨ ਕਰਦਾ ਹੈ, ਨਾਮ ਜਪਦਾ, ਉਹ ਤਰਦਾ ਹੈ। ਬਾਹਰਲੇ ਦੇਸ਼ਾਂ 'ਚ ਆਪਾਂ ਨੂੰ ਜ਼ਿਆਦਾ ਕੋਈ ਪਤਾ ਨਹੀਂ ਲੱਗਦਾ ਕੌਣ ਖੱਤਰੀ ਹੈ ਕੌਣ ਬ੍ਰਾਹਮਣ ਹੈ, ਪਰ ਇੱਧਰ ਜ਼ਿਆਦਾ ਪਤਾ ਲੱਗਦਾ ਜਿਹੜਾ ਕੋਈ ਭਾਰਤ ਦੇ ਵਿੱਚ ਰਹਿੰਦਾ। ਤੇ ਗੱਲ ਇਹ ਵੀ ਹੈ, ਜਿਹਨੇ ਅੰਮ੍ਰਿਤ ਛਕ ਲਿਆ ਉਹਦੀ ਜਾਤ ਪਾਤ ਤਾਂ ਮਿਟ ਜਾਂਦੀ ਹੈ। ਤੇ ਪਰ ਇੱਕ ਜਿਵੇਂ ਕਈ ਕਈ ਵੀ ਸੋਚਦੇ ਵੀ ਆਪਣੇ ਪੰਥ ਦੇ ਵਿੱਚ ਵੀ ਕੋਈ ਜੀ ਤੁਸੀਂ ਜਾਤੀਵਾਦ ਕਰਦੇ ਹੋ ਜਾਂ ਲੋਕਾਂ ਨਾਲ ਫਰਕ ਕਰਦੇ ਹੋ, ਸਾਰੇ ਰੱਬ ਦੇ ਬੰਦੇ ਨਹੀਂ ਖਾਂਦੇ ਜਾਂ ਇਸ ਤਰ੍ਹਾਂ, ਉਹ ਕੋਈ ਮਤਲਬ ਨਹੀਂ ਹੁੰਦਾ ਗੱਲ ਦਾ। ਕਿਉਂਕਿ ਜਿਹੜਾ ਦੂਜੇ ਦਾ ਜਿਹੜੇ ਨੇ ਬੇਅਮਰਤੀ ਹੈ, ਉਹਦਾ ਜੂਠਾ ਨਹੀਂ ਖਾਣਾ। ਤੇ ਕਿਉਂਕਿ ਉਹਦੇ ਨਾਲ ਆਪਦੀ ਅਵਸਥਾ ਗਿਰਦੀ ਹੈ, ਤੇ ਨਾਲ ਜਿਹੜਾ ਬਿਮਾਰੀਆਂ ਲੱਗਦੀਆਂ ਕਿੰਨੀਆਂ ਜ਼ਿਆਦਾ। ਤੇ ਦੇਸ਼ ਦੇ ਵਿੱਚ ਤਾਂ ਹੀ ਇੰਨੀਆਂ ਬਿਮਾਰੀਆਂ ਫੈਲਦੀਆਂ ਸੀ। ਸਾਰੇ ਹੁਣ ਤਾਈਂ ਵੀ ਇੱਕ ਦੂਜੇ ਦਾ ਜੂਠਾ ਖਾਈ ਜਾਂਦੇ। ਮੁਸਲਮਾਨ ਜੂਠ ਖਵਾਉਂਦੇ ਸੀਗੇ, ਇਹ ਸਾਰੇ ਜੂਠਾ ਖਾਂਦੇ। ਤਾਂ ਹੀ ਸਿੱਖਾਂ ਵਿੱਚ ਵੀ ਆਪੋ ਵਿੱਚ ਹੀ ਮਹਾਰਾਜ ਨੇ ਜੂਠਾ ਖਾਣਾ ਮਨਾ ਕੀਤਾ ਹੈ। ਤਾਂ ਹੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਸਾਰੇ ਇਕੱਠੇ ਹੀ ਖਾਈ ਚੱਲੋ। ਤਾਂ ਹੀ ਮਰਿਆਦਾ ਹੈ, ਲੰਗਰ ਦੀ ਮਰਿਆਦਾ ਵੱਖਰੀ ਹੈ ਵੀ ਇੱਕ ਬੰਦਾ ਵਰਤਾਉਣ ਵਾਲਾ ਹੋਵੇ, ਬਾਕੀ ਛਕਣ ਵਾਲੇ ਹੋਣ, ਵੀ ਉਹ ਜੂਠ ਨਾ ਖਾਈ ਜਾਣ ਤਾਂ ਕਿ ਇਹਨਾਂ ਨੂੰ ਬਿਮਾਰੀਆਂ ਨਾ ਲੱਗਣ। ਇਸ ਕਰਕੇ ਸਾਰੀ ਮਰਿਆਦਾ ਗੁਰੂ ਸਾਹਿਬ ਦੀ ਦਿੱਤੀ ਹੈ। ਤੇ ਪਰ ਇਹ ਮਰਿਆਦਾ ਤਾਂ ਆਪਾਂ ਰੱਖਣੀ ਹੈ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਕੋਈ ਜਾਤੀਵਾਦ ਕਰਦੇ ਹਾਂ ਜਾਂ ਆਪਾਂ ਭੇਦ ਕਰਦੇ ਹਾਂ। ਆਪਾਂ ਉੱਚੇ ਹਾਂ, ਉੱਚੇ ਤਾਂ ਹੈ ਹੀ ਆ, ਕਿਉਂਕਿ ਗੁਰੂ ਸਾਹਿਬ ਦੇ ਆਪਾਂ ਖਾਸ ਹੈ, ਖਾਲਸੇ, ਇਹ ਤਾਂ ਕੋਈ ਸ਼ੱਕ ਨਹੀਂ। ਪਰ ਕਿਉਂ ਨਹੀਂ ਸਮਝਣਾ ਵੀ ਅਸੀਂ ਜੇ ਇਹ ਕਰਾਂਗੇ, ਸੁੱਚਮ ਰੱਖਾਂਗੇ, ਜਾਂ ਤਾਂ ਫਿਰ ਲੋਕਾਂ ਨੂੰ ਲੱਗੂਗਾ ਵੀ ਅਸੀਂ ਜਾਤੀਵਾਦ ਕਰਦੇ ਨਹੀਂ। ਨਹੀਂ, ਕਰਨਾ ਹੀ ਪੈਂਦਾ ਕਿਉਂਕਿ ਲੋਕਾਂ ਦੇ ਜਿਹੜੇ ਉਹ ਤੰਬਾਕੂ ਪੀਂਦੇ ਆ, ਜਿਹੜੇ ਤੰਬਾਕੂ ਪੀਂਦੇ, ਨਸ਼ਾ ਕਰਦੇ ਆ, ਉਹਨਾਂ ਦੇ ਹੱਥ ਦਾ ਮਹਾਰਾਜ ਨੇ ਖਾਣ ਤੋਂ ਮਨਾ ਕੀਤਾ। ਸਿਗਰਟਾਂ ਪੀਂਦੇ ਆ ਜਾਂ ਹੋਰ ਤੰਬਾਕੂ ਖਾਂਦੇ ਆ ਨਾ, ਤਾਂ ਇਸ ਕਰਕੇ ਇਹਨਾਂ ਤੋਂ ਬਚ ਕੇ ਰਹਿਣਾ ਹੈ। ਇਹਨਾਂ ਦੇ ਨਾਲ ਬੈਠ ਕੇ, ਇਹਨਾਂ ਨਾਲ ਰਲ ਕੇ ਨਹੀਂ ਖਾਣਾ। ਇਹ ਆਪਦੇ ਹੱਥ ਦਾ ਬਣਾ ਕੇ ਛਕ ਲਵੋ, ਜਿੱਥੇ ਕੋਈ ਇਸ ਤਰ੍ਹਾਂ ਦੀ ਗੱਲ ਹੈ। ਰਹੋ ਜੀ, ਅੱਗੇ ਚੱਲੀਏ। ਹਾਂਜੀ ਭੈਣ ਜੀ, ਗੱਲ ਸੱਚੀ ਹੈ ਤੁਹਾਡੀ। ਬਾਹਰ ਤਾਂ ਖਾਣਾ ਹੀ ਨਹੀਂਗਾ, ਕਿਉਂਕਿ ਸਿਗਰਟਾਂ ਦੇ ਹੱਥਾਂ ਦਾ ਜੇ ਖਾਂਦੇ ਹੋ ਤਾਂ ਤੁਸੀਂ ਗੁਰੂ ਸਾਹਿਬ ਤੋਂ ਬੇਮੁਖ ਹੋ ਜਾਂਦੇ ਆਪਾਂ। ਤੇ ਇਹ ਸਾਰੇ ਜਦੋਂ ਆਪਾਂ ਅੱਜ ਕੱਲ੍ਹ ਰਿਵਾਜ ਬਣਿਆ ਨਾ, ਚਲੋ ਜੀ ਡਰਾਈਵ ਥਰੂ, ਚਲੋ ਫਲਾਣੇ ਥਾਂ ਤੇ ਚਲੋ, ਇਹਨਾਂ ਤੇ ਸਿੱਖ ਹੀ ਨਹੀਂ ਰਹਿੰਦੀ। ਫਿਰ ਮਰਿਆਦਾ ਦੇ ਨਾਲ ਹੀ ਸਿੱਖੀ ਬਚੀ ਰਹਿੰਦੀ ਹੈ ਅੰਦਰ ਆਪਣੇ। ਜਦੋਂ ਮਰਿਆਦਾ ਦਾ ਮਤਲਬ ਹੁੰਦਾ ਹੈ ਨਦੀ ਦੇ ਦੋ ਕਿਨਾਰੇ, ਜਿਵੇਂ ਇਹ ਵਰਡ ਰਿਵਰ ਬੈਂਕਸ ਹੁੰਦੇ ਆ ਨਾ, ਜਿਹੜਾ ਵਿੱਚ ਵਿੱਚ ਪਾਣੀ ਚੱਲਦਾ ਹੈ, ਉਹਨਾਂ ਦੇ ਵਿੱਚ ਪਾਣੀ ਚੱਲਦਾ ਹੈ ਤਾਂ ਉਹ ਵਧੀਆ ਚੱਲਦਾ ਹੈ। ਤੇ ਜੇ ਹੁਣ ਉਹਨਾਂ ਤੋਂ ਬਾਹਰ ਨਿਕਲਦਾ ਹੈ ਪਾਣੀ, ਤਾਂ ਫਿਰ ਸ਼ਹਿਰ ਦੇ ਵਿੱਚ ਤਬਾਹੀ ਮਚਾ ਦਿੰਦਾ। ਉਵੇਂ ਮਰਿਆਦਾ ਦੇ ਵਿੱਚ ਹੀ ਸਿੱਖੀ ਜਿਹੜੀ ਉਹ ਬਣੀ ਰਹਿੰਦੀ ਹੈ। ਤੇ ਜੋ ਮਰਿਆਦਾ ਤੋਂ ਬਾਹਰ ਕਰ ਦਿੰਦੇ ਆ ਕੰਮ, ਫਿਰ ਕੰਮ ਖਰਾਬ ਹੋ ਜਾਂਦਾ। ਇਹਦਾ ਵੀ ਪੁਰਾਣਾ ਵਰਡ ਹੈ ਇਹ, ਮਿਰਜ। ਉਹਦਾ ਮਤਲਬ ਹੁੰਦਾ ਹੈ ਵੀ ਜਿਹੜਾ ਰਿਵਰ ਬੈਂਕ ਨੂੰ ਕਹਿੰਦੇ ਆ, ਉਹ ਕਿਨਾਰੇ ਨੂੰ ਤੇ ਉਸ ਤੋਂ ਬਣਿਆ ਮਰਜ਼ਾਦਾ, ਜ਼ਿਆਦਾ। ਪਰ ਮਰਿਆਦਾ ਸਿੱਧਾ ਕਹਿੰਦੇ, ਵੈਸੇ ਮਿਰ ਜ਼ਿਆਦਾ ਇਸ ਤਰ੍ਹਾਂ ਕਰਕੇ ਬਣਦਾ ਹੈ। ਰੋ ਵਿਚਾਰ ਤਾਂ ਇਹ ਆਪਦਾ ਬਚਾਅ ਜ਼ਰੂਰ ਰੱਖਣਾ। ਇਹ ਨਹੀਂ ਸੋਚਣਾ ਵੀ ਸਾਰੇ ਇੱਕੋ ਹੀ ਰੂਪ ਹੈ ਜੀ, ਪਰਮਾਤਮਾ ਦੇ ਬਣਾਏ ਬੰਦੇ ਹੈ, ਮਹਾਰਾਜ ਨੇ ਸ਼ੂਦਰ ਵੈਸ਼ ਮਿਟਾਇਆ ਹੈ ਵੀ ਉਹ। ਪਰ ਤੁਹਾਨੂੰ ਫਿਰ ਵੀ ਕਿਹਾ ਵੀ ਝੂਠ ਨਹੀਂ ਖਾਣੀ ਜਾਂ ਇਸ ਤਰ੍ਹਾਂ, ਤੇ ਬਾਕੀ ਵੀ ਜਿਹੜੀਆਂ ਗੱਲਾਂ ਹੈ ਵੀ ਸਿੱਖ ਦਾ ਸਿੱਖ ਨਾਲ ਹੀ ਵਿਆਹ ਹੋਵੇ। ਤੇ
ਨਾ ਸੋਚੇ ਵੀ ਜਾਤ ਪਾਤ ਮਿਟਾਈ ਹੈ ਤੇ ਜਦੋਂ ਮਰਜ਼ੀ ਵਿਆਹ ਕਰਾ ਲਓ। ਰਹੋ ਜੀ, ਵੀ ਅੱਗੇ ਪੜੋ, ਰਹੋ ਵਿਚਾਰ ਜੀ। ਇੱਕ ਤੁਕ ਰਹਿ ਗਈ, ਉੱਤੇ ਕਰੋ। ਹਾਂਜੀ, ਜੇ ਨੇ ਜਾਣਿਓ ਪ੍ਰਭੂ ਆਪਣਾ, ਨਾਨਕ ਤਿਸਹਿ ਰਵਾਲ। ਜਿਨ੍ਹਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਾਣਿਆ ਤੇ ਉਹਨਾਂ ਦੀ ਸਤਿਗੁਰ ਸੱਚੇ ਪਾਤਸ਼ਾਹ ਰਵਾਲ ਚਰਨ ਧੂੜ ਬਣਦੇ ਆ। ਤੇ ਇਹਨਾਂ ਤਾਂ ਆਪਾਂ ਇੰਗਲਿਸ਼ ਦੇ ਵਿੱਚ ਕਰ ਲੈਂਦੇ ਹਾਂ ਤੇ ਫਿਰ ਇੱਥੇ ਹੀ ਸਮਾਪਤੀ ਕਰ ਲੈਂਦੇ ਹਾਂ, ਕਿਉਂਕਿ ਅੱਗੇ ਫਿਰ ਲੰਮਾ ਚੱਲ ਜੂਗਾ, ਸਮਾਂ ਵੀ ਹੋ ਹੀ ਗਿਆ ਲਗਭਗ। ਜਿਹਨੇ ਜਾਣਿਓ ਪ੍ਰਭ ਆਪਣਾ, ਨਾਨਕ ਤਿਸਹਿ ਰਵਾਲ। ਜਿਸ ਨੇ ਵੀ ਆਪਣਾ ਸਮਰੱਥ ਪ੍ਰਭੂ ਜੀ ਜਾਣਿਓ ਜਾਣ ਲਏ ਹਨ, ਉਹ ਭਾਵੇਂ ਚੰਡਾਲ ਹੋਵੇ, ਦਾਸ ਦਾਸ ਤਿਸਹਿ ਇਸ ਦੀ ਰਵਾਲ ਚਰਨ ਧੂੜ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਵੱਡੀ ਗੱਲ ਕਹੀ ਹੈ ਨਾ। ਹੁਣ ਭਗਤ ਰਵਿਦਾਸ ਜੀ ਨੂੰ ਚੰਡਾਲ ਗਿਣਿਆ ਜਾਂਦਾ ਸੀਗਾ। ਚਮਾਰ ਕਹਿੰਦੇ ਸੀ ਵੀ ਚਮਾਰ ਹੈ। ਉਹ ਮੰਦਿਰ ਚ ਉਹਨਾਂ ਨੂੰ ਕੱਢਤਾ ਸੀ ਨਾ, ਇੰਨਾ ਕਰਦੇ ਹੁੰਦੇ ਸੀ ਉਹਨਾਂ। ਪਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਜੇ ਕੋਈ ਜਿਹਨੇ ਮਹਾਰਾਜ ਨੂੰ ਜਾਣ ਲਿਆ, ਭਗਤੀ ਕੀਤੀ ਹੈ, ਉਹਨਾਂ ਦੀ ਤਾਂ ਅਸੀਂ ਚਰਨ ਧੂੜ ਬਣਦੇ ਆ। ਉਹਦੇ ਚਰਨ ਧੂੜ ਹੈ, ਅਸੀਂ ਮੱਥੇ ਤੇ ਲਾਉਣੇ ਆ ਚਰਨ ਧੂੜ ਚੱਕ ਕੇ, ਚਾਹੇ ਉਹ ਛੋਟੀ ਜਾਤ ਦਾ ਹੀ ਕਿਉਂ ਨਾ ਹੋਵੇ, ਚੰਡਾਲ ਹੀ ਕਿਉਂ ਨਾ ਹੋਵੇ। ਹੁਣ ਮਰਾਸੀ ਬਹੁਤ ਛੋਟੀ ਜਾਤ ਸੀਗੀ, ਚੰਡਾਲ ਹੀ ਕਹਿ ਲਵੋ ਤੁਸੀਂ। ਤੇ ਮਰਾਸੀਆਂ ਨੂੰ ਗੁਰੂ ਸਾਹਿਬ ਜੀ ਨੇ ਉੱਤੇ ਬਿਠਾ ਕੇ ਕੀਰਤਨ ਕਰਵਾਇਆ, ਭਾਈ ਮਰਦਾਨਾ ਜੀ। ਤਾਂ ਉਹ ਬੜੇ ਔਖੇ ਸੀ ਪੰਡਤ, ਕਹਿੰਦੇ ਵੀ ਇਹ ਤੁਸੀਂ ਕੀ ਕੀਤਾ ਜੀ। ਮਹਾਰਾਜ ਕਹਿੰਦੇ ਇਸ ਤਾਂ ਇਹਨਾਂ ਨੂੰ ਮੱਥਾ ਵੀ ਟੇਕਦੇ ਆ, ਕਿਉਂਕਿ ਬਾਣੀ ਸੁਣਾਉਂਦੇ ਆ ਸਾਨੂੰ, ਇਹ ਅਕਾਲ ਪੁਰਖ ਜੀ ਭਗਤੀ ਕਰਦੇ। ਤਾਂ ਇਸ ਕਰਕੇ ਗੁਰੂ ਸਾਹਿਬ ਨੇ ਜਾਤਵਾਦ ਦਾ ਸਾਰਾ ਚੱਕਤਾ ਹੈ, ਭਰਮ ਭੇਦ। ਪਰ ਫਿਰ ਵੀ ਆਪਾਂ ਜ਼ਿਆਦੇ ਨਹੀਂ ਚੱਕਦੇ ਨਾ, ਕਿ ਆਪਾਂ ਦੂਜਿਆਂ ਨਾਲ ਹੀ ਵਿਆਹ ਕਰਾਉਣ ਲੱਗ ਜੀਏ, ਜਾਂ ਆਪਾਂ ਦੂਜਿਆਂ ਨਾਲ ਹੀ ਬਹੁਤੀ ਮਿਲ ਜੁਲ ਰੱਖ ਲਈਏ, ਸਾਰੇ ਇੱਕੋ ਹੀ ਆ। ਤੇ ਫਿਰ ਵੀ ਕਿਸੇ ਨਾਲ ਨਫ਼ਰਤ ਵੀ ਨਹੀਂ ਕਰਨੀ ਵੀ ਇਹ ਗੋਰਾ ਜੀ, ਇਹ ਤਾਂ ਦੂਸਰਾ ਹੈ। ਤੇ ਕਿਸੇ ਮੁਸਲਮਾਨ ਨਾਲ ਵੀ ਨਫ਼ਰਤ ਨਹੀਂ ਕਰਨੀ, ਕਿਸੇ ਹਿੰਦੂ ਨਾਲ ਵੀ ਨਹੀਂ। ਪਰ ਹੁਣ ਨਸ਼ਾ ਪਤਾ ਹੀ ਕਰਦੇ ਹੁੰਦੇ, ਤਾਂ ਇਹਨਾਂ ਤੋਂ ਦੂਰ ਵੀ ਰਹਿਣਾ। ਚਲੋ ਜੀ, ਰਹੋ ਵਿਚਾਰ, ਇਹਨੂੰ ਕਰ ਲਓ ਇੰਗਲਿਸ਼ ਚ ਫਿਰ ਸਮਾਪਤੀ। ਕਿਸੇ ਨੂੰ ਕੋਈ ਪ੍ਰਸ਼ਨ ਹੈ, ਕੁਐਸਚਨ ਹੈ ਤਾਂ ਆਪਾਂ ਉਹ ਕਰ ਲੈਂਦੇ ਹਾਂ ਨਾਲ ਹੀ, ਨਹੀਂ ਤਾਂ ਫਿਰ ਇੱਥੇ ਸਮਾਪਤੀ ਕਰਾਂਗੇ। Guru, Khatri, Brahman, Sood, Bas, Udara, Simare, Chandal. So Guru Sahib is explaining that, so in the old Indian tradition, there were four, in the caste system, there were four castes: Khatri, Brahman, Sood, Bas. So Brahman is basically considered the topmost class. Only they were allowed to study the Veds and the other Brahm Vidya. And the Khatris were the one who were all the kings and the warriors. They didn't study the Vidya, but they were allowed to listen to the Vidya. And then Vaishya were the people who do the normal kirt, like the farmers and the merchants and the shopkeepers. And the Shudra were the ones who do the seva of all the other three. And there were the fifth class as well, Chandal, and which was even lower than the Shudra class. And those were basically of no value at all. So they were just left alone to die out of hunger. So they didn't have any value in the Indian society. And this is not something, I mean, it was very prominent. This caste system was very prominent in the earlier age, but this is not something that has been absolutely abolished now. It's still existent. But Guru Sahib is talking that all these five classes, if they contemplate or if they worship Guru Sahib, or they worship God, then they can go across the ocean of this world. So Khatri, Brahman, Sood, Bas, Udara, Simran, Chandal. So whosoever do the Simran, or so whosoever do the seva of the Guru Sahib or the God, then they can make the best of their life. It's not the worship is not something that is specific to any of the class. And then Guru Nanak Dev Ji abolished all this system. They turn around the culture of Indian state at that time, because like 500 years ago, the state of India was really miserable. The caste system was really really bad. Even if by mistake anyone from the Shudra class, if even if they hear any
any vidya, any ved, or something like that. Their punishment was that the coins were melted and put it in their ears, so they become deaf and couldn't hear anything in their life anymore. So the punishments were really miserable, even if they listen it by mistake and not by their choice. So Guru Nanak Dev Ji abolished all those systems at that time. They gave respect to all the castes, and even if even they gave the respect to women at that time, because the condition of women was also really poor. And then Guru Gobind Singh Ji created Khalsa Panth, and they gave Amrit to their Sikhs. And one another thing to be mentioned here, that there were Brahmins, like the Khatris and Brahmins, who came to Guru Amar Das Ji, and Guru Amar Das Ji, by their kirpa, they made them their Sikhs. And of course, there were um, other Sikhs from all other classes, like Pai Mansukh Ji, and there were a lot of them who were all from different. Even Pai Mardana Ji, they were from the Marasi Jat, which was considered as a Chandal Jat. What was this? Shudar Jat. Marasi Jat was equivalent to the Shudar Jat, which is the fourth one. And Guru Nanak Dev Ji put by Mardana Ji on the top of everyone, and the Pandits and the Brahmins were really upset because of that. But Guru Nanak Dev Ji said, because by Mardana Ji do kirtan and they do worship the god, and that's why they are on the top of everyone. And then Guru Gobind Singh Ji created Khalsa Panth, and they blessed everyone with the Daat of Amrit. And they said that whosoever, no matter which class you are from, which section you are from, if you worship Guru Sai, or if you worship the God, you don't have to be on the lower caste anymore. You will be considered equal to all other people who have taken Amrit. And then uh, another thing that should be mentioned here is that jute, the maryada of not eating others jute. So when we have Amrit, we take the Amrit from the same bata of and the Amrit that is given to everyone. So Guru Gobind Singh Ji gave us the maryada to not to eat jute from the non-Amritdari. The reason is because when we eat jute from people who are having cigarettes, or who smokes or drinks, that basically make our mind more chanchal, and we are not able to focus on Guru Sahib, or we are not focus on the Gurbani ji. So the maryada is not to eat jute from anyone who is not connected to God. So we don't know who is connected to God, or who is not connected to God. So the basic maryada is to just cook yourself and eat. So as Benji also mentioned, to not to eat outside, so that actually prevents us from a lot of jute. Because nowadays there is a tradition, if there is any celebration, we go out and just eat and celebrate it. But we don't realize that the people who are making that food, they probably be doing all those things like smoking and drinking and drugs and all that. So we don't realize that we are unintentionally eating a lot of jute already by eating outside. And then the second pankti, here it says, Guru Sahib says, Jene janyo Prabhu apana nanak te sahirawal. So those who have worshipped, or those who have known the God, so Das and Das is their charantur, which means the dust of their feet. So Guru Sahib says that whosoever contemplates or worship gods, then I am the dust of the feet of those people. Just like how Guru Sahib made Pai Mardana ji on the top of everyone. So it doesn't matter which class system, which caste you are from, as long as we worship and we do puja and aradhana of Guru Sahib and Vaheguru, we shouldn't be worrying about
any caste system. And also we shouldn't hate anyone else, like if somebody is white or black or Muslim or Hindu, if they are not us, we shouldn't have hate. But it is important to do keep the maryada, because maryada is just like a river banks. If there is no maryada, the water would overflow out of the river. So it's important to keep the maryada, and at the same time love everyone, do not hate anyone, but just be conscious of what we are eating. ਇਹ ਵੀ ਗੱਲ ਦੱਸਣ ਵਾਲੀ ਕਿ ਕਈ ਸਿੰਘ ਹੁੰਦੇ ਆ ਨਾ, ਉਹ ਦੇਗ ਨਹੀਂ ਲੈਂਦੇ ਦੂਸਰੇ ਦੇ ਹੱਥ ਦੀ ਬਣੀ ਵੀ। ਤੇ ਉਹ ਕਿਉਂਕਿ ਜਿੱਥੇ ਤਿਆਰ ਬਰ ਤਿਆਰ ਸਿੰਘ ਦੇਗ ਬਣਾਵੇ ਜਾਂ ਲੰਗਰ ਬਣਾਵੇ, ਕਈ ਸਿੰਘ ਹੁੰਦੇ ਉਹ ਲੰਗਰ ਨਹੀਂ ਛਕਦੇ ਆਮ ਗੁਰਦੁਆਰਿਆਂ ਦੇ ਵਿੱਚ। ਕਿਉਂਕਿ ਜਿੱਥੇ ਤਿਆਰ ਬਰ ਤਿਆਰ ਸਿੰਘ ਲੰਗਰ ਬਣਾਉਣ ਜਾਂ ਸੇਵਾ ਕਰਨ, ਵਰਤਾ ਕੋਈ ਦੂਜਾ ਵੀ ਸਕਦਾ ਹੈ ਜਿਹਦੇ ਨਹੀਂ ਵੀ ਤਿਆਰ ਬਰ ਤਿਆਰ ਨਹੀਂ ਅੰਮ੍ਰਿਤ ਛਕਿਆ। ਪਰ ਬਣਾਉਣਾ ਲੰਗਰ ਉਹਨਾਂ ਨੂੰ ਚਾਹੀਦਾ ਜਿਹੜੇ ਗੁਰਸਿੱਖ ਹੋਣ ਅੰਮ੍ਰਿਤਧਾਰੀ, ਤੇ ਦੇਗ ਵੀ ਅੰਮ੍ਰਿਤਧਾਰੀ ਗੁਰਸਿੱਖ ਹੀ ਬਣਾਵੇ, ਦੂਜਾ ਕੋਈ ਦੇਗ ਬਣਾਵੇ ਨਾ। ਆਪਦੇ ਲਈ ਬਣਾ ਸਕਦਾ ਹੈ, ਮਤਲਬ ਦੀਵਾਨ ਸਜਿਆ ਹੋਵੇ ਤਾਂ ਐ ਨਹੀਂ ਵੀ ਹੁਣ ਆਪ ਉਹਨੇ ਅਰਦਾਸ ਕਰਨੀ ਹੈ, ਚਲੋ ਐ ਨਹੀਂ ਕਹਿੰਦੇ ਵੀ ਦੇਗ ਨਾ ਬਣਾ ਕੇ ਅਰਦਾਸ ਕਰੇ, ਕਰ ਲਵੇ ਆਪਦੇ ਲਈ। ਹੌਲੀ ਹੌਲੀ ਜੇ ਉਹ ਚੱਲਣ ਦੀ ਕੋਸ਼ਿਸ਼ ਕਰ ਰਿਹਾ, ਪਾਣੀ ਪੜਦਾ ਹੈ ਤਾਂ ਹੋਰ ਗੱਲ ਹੈ। ਪਰ ਜੇ ਹੁਣ ਦਰਬਾਰ, ਮੰਨ ਲਓ ਦਰਬਾਰ ਸਾਹਿਬ ਅੰਮ੍ਰਿਤਸਰ ਹੈ, ਬਾਬਾ ਜੀ ਦਾਸ ਨੂੰ ਦੱਸਦੇ ਸੀ ਵੀ ਬਾਬਾ ਜੀ ਉੱਥੇ ਗਏ ਤੇ ਬਾਬਾ ਜੀ ਨੇ ਲੰਗਰ ਛਕਿਆ, ਤੇ ਲੰਗਰ ਛਕ ਕੇ ਬਾਬਾ ਜੀ ਦੇ ਖਿਆਲ ਆਇਆ ਵੀ ਕਹਿੰਦੇ ਵੀ ਚਲੋ ਸੇਵਾ ਕਰ ਲਈਏ ਥੋੜੀ। ਤੇ ਸੇਵਾ ਕਰਨ ਥੋੜਾ ਸਮਾਂ ਸੇਵਾ ਕਰਨ ਵਾਸਤੇ ਅੰਦਰ ਗਏ, ਤੇ ਬਾਬਾ ਜੀ ਕਹਿੰਦੇ ਵੀ ਦਾਸ ਨੇ ਦੇਖਿਆ ਵੀ ਅੰਦਰ ਮੋਨਾ ਬੰਦਾ ਜਿਹਦੇ ਵਾਲ ਕੱਟੇ ਹੋਏ ਆ ਵੀ ਉਹ ਦੇਗ ਬਣਾਈ ਜਾਂਦਾ। ਹੁਣ ਦਰਬਾਰ ਸਾਹਿਬ ਵਰਗੀਆਂ ਜਗ੍ਹਾ ਤੇ ਇਹ ਜਿਹਾ ਹਾਲ ਹੈ, ਤੇ ਜਿੱਥੇ ਮੋਨੇ ਬੰਦੇ ਦੇਗ ਬਣਾਉਂਦੇ, ਤੇ ਫਿਰ ਬਾਕੀ ਥਾਵਾਂ ਤੇ ਆਪਾਂ ਕੀ ਅੰਦਾਜ਼ਾ ਲਾ ਸਕਦੇ ਹਾਂ। ਤਾਂ ਇਸ ਕਰਕੇ ਇਹ ਵੀ ਮਰਿਆਦਾ ਜਿਹੜੀ ਦੇਗ ਦੀ ਜਾਂ ਫਿਰ ਲੰਗਰ ਦੀ ਮਰਿਆਦਾ ਹੈ, ਇਹ ਤਾਂ ਹੀ ਗੁਰਸਿੱਖ ਜਿਹੜੇ ਉਹ ਮਰਿਆਦਾ ਜ਼ਿਆਦਾ ਰੱਖਦੇ ਆ। ਵੀ ਕਿਉਂਕਿ ਜਿੰਨਾ ਪਰਹੇਜ਼ ਰੱਖਣਗੇ ਉਹ, ਜਿਵੇਂ ਆਪਾਂ ਨੂੰ ਕੋਈ ਰੋਗ ਲੱਗਿਆ ਨਾ, ਪਰਹੇਜ਼ ਉਹਨਾਂ ਨਾਮ ਜਿਹੜਾ ਬਾਣੀ ਹੈ ਉਸ ਅੰਦਰ ਟਿਕੂਗੀ ਜ਼ਿਆਦੇ। ਜਿੰਨਾ ਘੱਟ ਛਕਾਂਗੇ ਉਹਨਾਂ, ਜਿਵੇਂ ਅਲਪਹਾਰ ਸੁਲਪਸੀ ਨਿੰਦਰਾ ਕਿਹਾ ਨਾ, ਉਹਨਾਂ ਘੱਟ ਛਕਣਾ ਤੇ ਘੱਟ ਖਸਾਉਣਾ, ਉਨੀ ਬਾਣੀ ਦੀ ਅੰਦਰ ਜਿਹੜੀ ਹੈ ਉਹ ਟਿਕਦੀ ਹੈ, ਨਾਮ ਟਿਕਦਾ ਹੈ ਅੰਦਰ, ਤੇ ਗੁਰਸਿੱਖੀ ਚ ਬੰਦਾ ਵੱਧਦਾ ਹੈ ਅੱਗੇ। ਤਾਂ ਉਹਨਾਂ ਦੀ ਨਿੰਦਿਆ ਨਹੀਂ ਕਰਨੀ ਜਿਹੜੇ ਐਸੇ ਗੁਰਸਿੱਖ ਹੈ। ਮੈਂ ਤਾਂ ਆਪ ਲੰਗਰ ਛਕ ਲੈਂਦਾ ਗੁਰਦੁਆਰਿਓਂ, ਤੇ ਉੱਥੋਂ ਉਦੋਂ ਵੀ ਛਕ ਲੈਂਦਾ, ਦੇਗ ਵੀ ਛਕ ਲੈਂਦਾ। ਪਰ ਜਿਹੜੇ ਕੋਈ ਗੁਰਸਿੱਖ ਇਸ ਤਰ੍ਹਾਂ ਮਰਿਆਦਾ ਰੱਖਦੇ ਆ, ਨਹੀਂ ਦੇਗ ਲੈਂਦੇ, ਉਹਨਾਂ ਨੂੰ ਐ ਨਹੀਂ ਕਹਿਣਾ ਵੀ ਇਹ ਬ੍ਰਾਹਮਣ ਆ ਗਏ ਜੀ, ਇਹ ਜਾਤੀਵਾਦ ਤਾਂ ਮਹਾਰਾਜ ਨੇ ਖਤਮ ਕੀਤਾ ਸੀ, ਇਹਨਾਂ ਨੇ ਜਾਤੀਵਾਦ ਬਣਾਤਾ ਹੈ। ਉਹਨਾਂ ਨੂੰ ਨਹੀਂ ਮਾੜਾ ਬੋਲ ਕੇ ਨਿੰਦਿਆ ਦਾ ਭਾਰ ਸਿਰ ਤੇ ਨਹੀਂ ਲੈਣਾ, ਉਹ ਠੀਕ ਕਰ ਰਹੇ ਆ। ਕਿਉਂਕਿ ਉਹਨਾਂ ਨੂੰ ਸ਼ੱਕ ਹੈ ਨਾ, ਵੀ ਉਹਨਾਂ ਨੂੰ ਪਤਾ ਥੋੜ੍ਹੀ ਹੈ ਵੀ ਇੱਥੇ ਕਿਹਨੇ ਬਣਾਈ ਹੈ ਦੇਗ ਜਾਂ ਕਿਹਨੇ ਨਹੀਂ ਬਣਾਈ। ਤਾਂ ਇਸ ਕਰਕੇ ਹੁਣ ਕਈ ਦੇਗ ਵਰਤਾਉਣ ਵਾਲੇ ਹੁੰਦੇ ਆ, ਉਹ ਚਮਚਾ ਜਿਹਾ ਲੈ ਕੇ ਬੈਠੇ ਹੁੰਦੇ, ਤੇ ਜਿਹੜਾ ਆਉਂਦਾ ਉਹਦੀ ਤਲੀ ਤੇ ਚਮਚਾ ਮਾਰਦੇ ਆ। ਦੇਗ ਤਾਂ ਵਰਤਾਉਂਦੇ ਆ। ਜਿੰਨੀ ਬੰਦੇ ਦੇਗ ਲੈਂਦੇ ਆ ਗੁਰਦੁਆਰਾ ਸਾਹਿਬ ਚ, ਮੰਨ ਲਓ ਜਿੱਥੇ ਵੀ ਆਪਾਂ ਜਾਈਏ ਨੇੜੇ ਤੇੜੇ ਜੋ ਵੀ ਗੁਰਦੁਆਰਾ ਸਾਹਿਬ ਹੈ, ਉੱਥੇ ਕਿੰਨੀ ਭੀੜ ਹੁੰਦੀ ਹੈ। ਉਹ ਚਮਚੇ ਵਾਲਾ ਜਿਹੜਾ ਦੇਗ ਵਰਤਾਈ ਜਾਂਦਾ, ਉਹ ਦੇਗ ਬੰਦਿਆਂ ਦੇ ਹੱਥਾਂ ਨੂੰ ਚਮਚਾ ਲਾਈ ਜਾਂਦਾ। ਕਿੰਨੇ ਬੰਦੇ ਉਹਨਾਂ ਦੇ ਹੱਥ ਸੁੱਚੇ ਹੁੰਦੇ, ਕਿਹੜੇ ਕਿਹੜੇ ਬੰਦੇ ਦਾ ਹੱਥ ਲੱਗਿਆ, ਕਿੱਥੇ ਕਿੱਥੇ ਉਹਨੇ ਜਾ ਕੇ ਹੱਥ ਲਾਏ, ਉਹੀ ਚਮਚਾ ਉਹਨੇ ਫਿਰ ਸਾਰੀ ਦੇਗ ਚਲਾ ਦੇਣਾ, ਸਾਰੀ ਦੇਗ ਜੂਠੀ ਹੋ ਗਈ। ਤੇ ਫਿਰ ਉਹੀ ਚਮਚੇ ਨਾਲ ਸਾਰਿਆਂ ਨੂੰ ਹੋਰ ਅੱਗੇ ਦੇਗ ਜਾਏਗੀ। ਫਿਰ ਇਹਨਾਂ ਦੇ ਬੰਦਿਆਂ ਨੇ ਮਰਿਆਦਾ ਦਾ ਨਾਸ਼ ਕੀਤਾ ਹੋਇਆ, ਕਿਉਂਕਿ ਇਹਨਾਂ ਨੂੰ ਪਤਾ ਤਾਂ ਹੈ ਨਹੀਂ ਕੁਛ ਵੀ, ਤੇ ਮਰਿਆਦਾ ਖਤਮ ਕਰਤੀ ਹੈ। ਤੇ ਹੁਣ ਜਾਂ ਤਾਂ ਚਲੋ ਚਮਚੇ ਨਾਲ ਦੇਣੀ ਹੈ ਤਾਂ ਉੱਚਾ ਚਮਚਾ ਚੱਕ ਕੇ ਫੇਰ ਪਾਵੇ, ਤੇ ਜੇ ਹੱਥ ਨਾਲ ਦੇਗ ਦੇਣੀ ਤਾਂ ਵੀ ਉੱਤਾ ਹੱਥ ਕਰੇ ਤੇ ਹੱਥ ਦੇ ਵਿੱਚ ਸਿੱਟੇ ਅਗਲੇ ਦੇ ਦੇਗ। ਐ ਥੋੜੀ ਉਹ ਚਮਚੇ ਤੋਂ ਦੇਗ ਨਿਕਲਦੀ ਨਹੀਂ, ਚਮਚਾ ਝਾੜੀ ਜਾਂਦੇ ਰਹਿੰਦੇ ਆ, ਤੇ ਚਮਚਾ ਝਾੜਦੇ ਝਾੜਦੇ ਉਹਦੇ ਤੇ ਹੱਥ ਤੇ ਮਾਰ ਦਿੰਦੇ ਆ। ਇਸ ਤਰ੍ਹਾਂ ਜਾਂ ਪ੍ਰਸ਼ਾਦਾ ਵਰਤਾਉਣੇ ਵਾਲਾ, ਉਹ ਪ੍ਰਸ਼ਾਦਾ ਵਰਤਾਉਂਦੇ ਵਰਤਾਉਂਦੇ ਕੜਛੀ ਵਿੱਚ ਰੱਖ ਦਿੰਦੇ ਆ ਉਹਦੀ ਦਾਲ ਦੇ, ਤਾਂ ਉੱਚਾ ਚੱਕ ਕੇ ਵਰਤਾਉਣੀ ਹੈ, ਉਹੀ ਕੜਛੀ ਫਿਰ ਪੂਰੀ ਦਾਲ ਚਲਾ ਦੇਣੀ ਹੈ, ਸਬਜ਼ੀ ਚਲਾ ਦੇਣੀ। ਇਹ ਲੰਗਰ ਦੀ ਮਰਿਆਦਾ ਹੈ, ਇਹ ਵਰਤਾਉਣ ਵਾਲੀ ਦੀ ਮਰਿਆਦਾ ਹੈ। ਝੂਠ ਵੀ ਨਹੀਂ ਵਰਤਾਈ ਜਾਣੀ ਤੇ ਝੂਠ ਖਾਈ ਵੀ ਨਹੀਂ ਜਾਣੀ। ਇਹਦੇ ਨਾਲ ਨਾਮ ਨਹੀਂ ਵਸਦਾ ਅੰਦਰ, ਨਾਮ ਟਿਕਦਾ ਨਹੀਂ ਗਾ। ਇਸ ਕਰਕੇ ਇਹ ਬੇਨਤੀਆਂ ਜੀ, ਜਿਹੜੇ ਇਸ ਤਰ੍ਹਾਂ ਮਰਿਆਦਾ ਸਿੰਘ ਰੱਖਦੇ ਉਹਨਾਂ ਨੂੰ ਗਾਲਾਂ ਵੀ ਨਹੀਂ ਕੱਢਣੀਆਂ ਵੀ ਬਾਹਮਣ ਆ ਗਏ ਜੀ, ਬਾਹਮਣਾਂ ਤੋਂ ਤਾਂ ਛਡਾਇਆ ਸੀ ਇਹ ਬਾਹਮਣ। ਇਹ ਨਿੰਦਿਆ ਦਾ ਭਾਰ ਸਿਰ ਤੇ ਨਹੀਂ ਲੈਣਾ। ਕਿਸੇ ਪ੍ਰੇਮੀ ਨੂੰ ਕੋਈ ਸਵਾਲ ਹੈ ਤਾਂ ਠੀਕ ਹੈ, ਨਹੀਂ ਫਿਰ ਕਰੀਏ ਸਮਾਪਤੀ। ਭਾਜੀ ਜੇ ਚਲੋ ਬਾਹਰੋਂ ਨਹੀਂ ਖਾਣਾ ਚਾਹੀਦਾ, ਪਰ ਜੇ ਗੁਰਦੁਆਰੇ ਜੇ ਇੱਕ ਵਾਰ ਗੁਰੂ ਸਾਹਿਬ ਨੂੰ ਭੋਗ ਲਵਾ ਤਾਂ ਫਿਰ ਛਕਣਾ ਨਹੀਂ ਚਾਹੀਦਾ ਜੀ? ਨਹੀਂ, ਆਪਾਂ ਛਕ ਲੈਂਦੇ ਹਾਂ ਨਾ, ਦਾਸ ਨੇ ਆਖਿਆ ਵੀ ਮੈਂ ਵੀ ਛਕ ਲੈਣਾ, ਅਰਦਾਸ ਕਰਕੇ ਛਕ ਲੈਣਾ ਵੀ ਮਹਾਰਾਜ ਚਲੋ ਹੋਰ ਕੋਈ ਹੁਣ ਮੇਰੇ ਕੋਲ ਆਪਸ਼ਨ ਨਹੀਂ ਗਾ, ਮੈਂ ਛਕੀ ਜਾਂਦਾ ਇਹ।
ਤੇ ਪਰ ਜਿਵੇਂ ਮਰਿਆਦਾ ਦੀ ਗੱਲ ਦੱਸ ਰਹੇ ਆ ਵੀ ਬਣਾਉਣੇ ਵਾਲਾ ਜਿਹੜਾ ਬੰਦਾ ਹੋਵੇ, ਵੀ ਪਹਿਲਾਂ ਆਪਾਂ ਕੋਈ ਇਹ ਜਿਹਾ ਪ੍ਰਬੰਧ ਕਰੀਏ ਨਾ ਵੀ ਬਣਾਉਣੇ ਵਾਲਾ ਬੰਦਾ ਅੰਮ੍ਰਿਤਧਾਰੀ ਹੋਵੇ, ਜਿਹਨੇ ਭੋਗ ਦੇਗ ਨੂੰ ਭੋਗ ਲੱਗਿਆ ਹੈ, ਹਨਾ। ਤੇ ਲੰਗਰ ਨੂੰ ਬਹੁਤੀਆਂ ਥਾਵਾਂ ਤੇ ਤਾਂ ਭੋਗ ਲੱਗਦਾ ਹੀ ਨਹੀਂ, ਉਵੇਂ ਹੀ ਵਰਤਾਈ ਜਾਂਦੇ ਆ। ਤੇ ਕਿਤੇ ਵਿਰਲੀ ਵਿਰਲੀ ਥਾਂ ਤੇ ਲੰਗਰ ਨੂੰ ਭੋਗ ਲੱਗਦਾ ਹੈ, ਜਿੱਥੇ ਕੋਈ ਸਿਆਣੇ ਬੰਦੇ ਹੈਗੇ ਆ। ਤਾਂ ਗੁਰੂ ਘਰਾਂ ਦੇ ਵਿੱਚ ਵੀ ਮਰਿਆਦਾ ਨਹੀਂ ਰਹੀ ਹੈ। ਜਿੱਥੇ ਜਿੱਥੇ ਕੋਈ ਮਹਾਂਪੁਰਖਾਂ ਦਾ, ਗੁਰਸਿੱਖਾਂ ਦਾ ਪਹਿਰਾ ਹੈ ਨਾ, ਮਹਾਂਪੁਰਖਾਂ ਦੇ ਹੱਥ 'ਚ ਕੰਟਰੋਲ ਹੈ, ਗੁਰਸਿੱਖਾਂ ਦੇ ਹੱਥ 'ਚ ਕੰਟਰੋਲ ਹੈ, ਉੱਥੇ ਮਰਿਆਦਾ ਹੈ। ਕਮੇਟੀਆਂ ਕਮੂਟੀਆਂ 'ਚ ਕੋਈ ਮਰਿਆਦਾ ਨਹੀਂ ਰਹੀ। ਜਿਹੜੇ ਗ੍ਰੰਥੀ ਹੈ ਜਾਂ ਰਾਗੀ ਹੈ, ਇਹਨਾਂ ਨੇ ਤਾਂ ਮਰਿਆਦਾ ਖਤਮ ਹੀ ਕਰਤੀ ਹੈ। ਇੱਕ ਤੁਸੀਂ ਮੰਨੋਗੇ ਨਹੀਂ, ਗ੍ਰੰਥੀ ਤੇ ਉਹ ਹੱਥ ਦੇ ਵਿੱਚ ਉਹਦੇ ਇੱਕ ਹੱਥ 'ਚ ਦਾਤਣ, ਦੂਜੇ ਹੱਥ 'ਚ ਉਹਦੇ ਖੁਰਚਣਾ, ਉਹ ਦੇਗ ਬਣਾਉਣੇ ਵਾਲਾ। ਤੇ ਇਹੋ ਜਿਹੇ ਤਾਂ ਕੰਮ ਹੈ, ਦੂਜੇ ਹੱਥ ਨਾਲ ਚਾਸ ਰੱਖੀ ਜਾਵੇ, ਇਹ ਲੇਟ ਹੋ ਗਿਆ ਉੱਠਣ ਨੂੰ ਸਵੇਰੇ, ਇਹੋ ਜਿਹਾ ਉਹ ਦੇਗ ਬਣਾ ਕੇ ਕਿਹਨੂੰ ਛਕਾਊਗਾ? ਉਹ ਮਹਾਰਾਜ ਨੂੰ ਭੋਗ ਲਾਊਗਾ ਕਿ ਮਹਾਰਾਜ ਇਹੋ ਜਿਹੀ ਦੇਗ ਨੂੰ ਭੋਗ ਲਾਉਣਗੇ? ਇਹ ਵੀ ਸੋਚਣ ਵਾਲੀ ਗੱਲ ਹੈ। ਤੇ ਫਿਰ ਜਿਹੜੀ ਮਰਿਆਦਾ ਨਾਲ ਬਣੀ ਹੋਵੇ ਉਹਨੂੰ ਹੀ ਮਹਾਰਾਜ ਭੋਗ ਲਾਉਂਦੇ ਆ। ਇਹ ਵੀ ਗੱਲ ਠੀਕ ਹੈ, ਸਮਝਣ ਵਾਲੀ ਹੈ। ਇੱਕ ਗ੍ਰੰਥੀ, ਉਹ ਹੁਣ ਮਰਿਆਦਾ ਹੈ ਨਾ ਵੀ ਜਪਜੀ ਸਾਹਿਬ ਦਾ ਪਾਠ ਕਰਨਾ ਤੇ ਆਨੰਦ ਸਾਹਿਬ ਦਾ ਪਾਠ ਕਰਨਾ, ਤੇ ਉਹਨੇ ਆਨੰਦ ਸਾਹਿਬ ਦਾ ਪਾਠ ਕਰਨਾ ਵੱਡਾ ਤਾਂ ਛੱਡ ਹੀ ਦਿੱਤਾ। 6 ਪੌੜੀਆਂ ਪੜ੍ਹਦੇ ਸੀ, ਉਹ ਵੀ ਛੱਡਤੀਆਂ। ਦੇਗ ਬਣਾਉਂਦੇ ਐ ਤੇ ਚੱਕ ਕੇ ਉਹਦੇ 'ਚ ਪਾ ਦਿੰਦੇ ਆ, ਸਿੱਧੀ ਲਿਆ ਕੇ, ਜਿਹੜਾ ਬਾਹਰ ਉਹਨਾਂ ਨੇ ਉਹ ਸਲੋ ਕੁੱਕਰ ਜਿਹਾ ਰੱਖਿਆ ਹੁੰਦਾ, ਫਿਰ ਸਿੱਧੀ ਚੱਕ ਚੱਕ ਕੇ ਵਰਤਾਈ ਜਾਂਦੇ ਆ। ਭੋਗ ਵੀ ਕਿੱਥੇ ਲਾਉਂਦੇ, ਵਿਰਲੀ ਵਿਰਲੀ ਥਾਂ ਤੇ ਭੋਗ ਲਾਉਂਦੇ। ਤੇ ਫਿਰ ਜਿਹੜਾ ਕੋਈ ਭੋਗ ਲਾਉਂਦਾ, ਉਹ ਬਣਾਉਂਦਾ ਦੇਗ ਉੱਤੇ, ਬਾਣੀ ਜਪਜੀ ਸਾਹਿਬ ਦਾ ਪਾਠ ਕਰਨਾ ਹੁੰਦਾ, ਦੇਗ ਬਣਾਉਂਦੇ ਉਹ ਕਰੇ ਹੀ ਨਾ। ਹੁਣ ਸਿੰਘ ਨੇ ਜਾ ਕੇ ਪੁੱਛਿਆ ਵੀ ਤੂੰ ਤਾਂ ਐਂ ਖੜਾ, ਐਂ ਖੜ ਕੇ ਦੇਗ ਬਣਾਈ ਜਾਂਦਾ, ਗੈਸ ਪੂਰੀ ਤੇਜ਼ ਕੀਤੀ ਹੈ, 2 ਮਿੰਟਾਂ 'ਚ ਦੇਗ ਬਣਾ ਕੇ ਪਰੇ ਹੋਇਆ। ਹੁਣ ਪਾਠ ਕਰੂਗਾ ਫਿਰ ਕੋਈ 10-15 ਮਿੰਟ ਲੱਗਣਗੇ ਨਾ। ਤੇ ਉਹ ਕਹਿੰਦਾ ਚੱਲੀ ਤਾਂ ਜਾਂਦਾ ਉੱਤੇ, ਪਾਠ ਉੱਤੇ ਚੱਲੀ ਜਾਂਦਾ ਨਾ। ਇਸ ਕਰਕੇ ਇਹਨਾਂ ਨੇ ਇੱਕ ਮਰਿਆਦਾ ਖਤਮ ਕੀਤੀ ਹੈ। ਤੇ ਹੁਣ ਆਪਾਂ ਖਾ ਲੈਂਦੇ ਹਾਂ, ਤੇ ਪਰ ਹੁਣ ਦੂਜੀ ਥਾਂ ਤੇ ਖਾਈਏ ਕਿੱਥੇ? ਜੇ ਗੁਰਦੁਆਰਾ ਸਾਹਿਬ ਹੀ ਨਾ ਖਾਈਏ ਤਾਂ ਹੋਰ ਖਾਈਏ ਕਿਤੇ? ਬਾਹਰੋਂ ਤਾਂ ਆਪਾਂ ਖਾਂਦੇ ਨੇ। ਤੇ ਇਸ ਕਰਕੇ ਪਰ ਆਪਾਂ ਨੂੰ ਇਹ ਮਰਿਆਦਾ ਹੌਲੀ ਹੌਲੀ ਸਹੀ ਕਰਨੀ ਪੈਣੀ ਹੈ, ਆਪ ਜ਼ਿੰਮੇਵਾਰੀ ਲੈਣੀ ਪੈਣੀ ਹੈ। ਕੋਈ ਗੁਰਸਿੱਖਾਂ ਦੇ ਜਿੱਥੇ ਮਹਾਂਪੁਰਖਾਂ ਦੇ ਅਸਥਾਨ ਹੈ, ਉੱਥੇ ਲੰਗਰ ਦੀ ਬੜੀ ਸੁੱਚਮ ਵਾਲੀ ਮਰਿਆਦਾ ਹੈ। ਦਾਸ ਹੁਣ ਇੱਥੇ ਗਿਆ ਸੀ ਮਹਾਂਪੁਰਖਾਂ ਦੇ ਸਥਾਨ ਤੇ, ਉੱਥੇ ਉਹ ਕਹਿੰਦੇ ਵੀ ਅਸੀਂ ਤਾਂ ਦੇਗ ਜਿੱਥੇ ਬਣਨੀ ਹੈ ਨਾ, ਉਹ ਲੰਗਰ ਹਾਲ ਦੇ ਵਿੱਚ ਹੀ ਕਮਰਾ ਨਹੀਂ ਰੱਖਿਆ ਵੀ ਇੱਥੇ ਦੇਗ ਬਣਾਓ ਉੱਥੇ, ਕਿਉਂਕਿ ਮਰਿਆਦਾ ਰਹਿੰਦੀ। ਦਰਬਾਰ ਸਾਹਿਬ ਦੇ ਪਿਛਲੇ ਪਾਸੇ ਕਮਰਾ ਅੱਡ ਬਣਾਇਆ ਗਿਆ ਹੈ, ਜਿੱਥੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਵੀ ਇੱਥੋਂ ਹੀ ਦੇਗ ਬਣਾ ਕੇ ਇੱਥੇ ਹੀ ਲਿਆ। ਲੰਗਰ ਦੇ ਵਿੱਚ ਕਹਿੰਦੇ ਹੋਰ ਗੱਲ ਹੋ ਜਾਂਦੀ। ਇਸ ਕਰਕੇ ਜਿੱਥੇ ਜਿੱਥੇ ਚੰਗੇ ਅਸਥਾਨ ਹੈ ਮਹਾਂਪੁਰਖਾਂ ਦੇ, ਉੱਥੇ ਮਰਿਆਦਾ ਕਾਇਮ ਰੱਖੀ ਵੀ ਹੈ। ਟਕਸਾਲਾਂ ਦੇ ਵਿੱਚ, ਗੁਰਸਿੱਖਾਂ ਦੇ ਅਸਥਾਨਾਂ ਦੇ ਵਿੱਚ, ਦਲਾਂ ਪੰਥਾਂ ਵਿੱਚ, ਤੇ ਪਰ ਬਾਕੀ ਥਾਵਾਂ ਤੇ ਕੁਛ ਵੀ ਨਹੀਂ ਰਿਹਾ। ਹਾਂਜੀ, ਹੁਣ ਗੁਰੂ ਸਾਹਿਬ ਦੇ ਲੰਗਰ ਦੀ ਮਰਿਆਦਾ ਤਾਂ ਵੱਡੀ ਹੈ ਨਾ। ਜੇ ਹੁਣ ਆਪਾਂ ਮਰਿਆਦਾ ਤਿਆਗ ਦਾਂਗੇ ਤਾਂ ਫਿਰ ਤਿਆਗੀ ਵੀ ਹੈ ਵੈਸੇ ਤਾਂ ਸਾਰਿਆਂ ਨੇ, ਪਰ ਆਪਾਂ ਨੂੰ ਪਤਾ ਤਾਂ ਹੋਣੀ ਚਾਹੀਦੀ ਹੈ। ਤਾਂ ਪਤਾ ਹੋਣ ਵਾਸਤੇ ਦਾਸ ਇਹ ਬੇਨਤੀਆਂ ਕਰਦਾ ਹੈ ਸਾਰੀਆਂ, ਕਿ ਮਰਿਆਦਾ ਦਾ ਪਤਾ ਹੋਵੇ, ਫਿਰ ਹੌਲੀ ਹੌਲੀ ਪਤਾ ਹੋਊਗੀ ਜਿਹੜੀ ਚੀਜ਼ ਬਾਰੇ, ਉਹਦੇ ਚੀਜ਼ ਤੇ ਸੋਚਾਂਗੇ, ਹੌਲੀ ਹੌਲੀ ਉਹਨੂੰ ਇੰਪਲੀਮੈਂਟ ਕਰਾਂਗੇ। ਹਾਂਜੀ ਭੈਣ ਜੀ, ਆਪ ਜੀ ਨੇ ਕੁਝ ਦੱਸਣਾ ਸੀ? No, I just saw, so this is a little bit it's taking away from what we were talking about, but I figured I'd ask. ਮੈਂ ਇੱਥੇ ਪੁੱਛ ਜਾਂਦੀ because ਅਸੀਂ ਮਤਲਬ 5 ਮਹੀਨੇ ਪਹਿਲਾਂ ਸਤੰਬਰ ਦੇ ਵਿੱਚ ਸਾਡੀ ਸਿਮਰਨ ਦੀ ਕਾਫੀ ਲੰਬੀ ਵਿਚਾਰ ਹੋਈ ਸੀ ਉਸ ਦਿਨ। So like ਮੈਂ I'm pretty content। I don't know if ਮੈਨੂੰ ਜਵਾਬ ਇੱਥੇ ਲੋੜ ਆ, but ਜਿੰਦਾ ਹੁਣ ਮੈਂ ਭਾਈ ਸਾਹਿਬ ਪਰਮਤੀਰ ਸਿੰਘ ਦੇ ਮੈਂ ਕੋਈ ਕੁਝ ਸੁਣਿਆ ਸੀਗਾ, ਉੱਥੇ ਵਿਚਾਰ ਹੋਈ ਸੀ ਕਿ ਵਧੀਆ ਗੱਲ ਸੀਗੀ ਵੈਸੇ। ਉਹ ਕਹਿੰਦੇ ਸੀਗੇ ਮਹਾਰਾਜ ਮੈਨੂੰ ਨਾਮ ਬਖਸ਼, ਰਾਈਟ। ਕਹਿੰਦਾ ਜਿੰਨਾ ਨਾਮ ਅੰਮ੍ਰਿਤ ਸੰਚਾਰ ਵਿੱਚ ਹੋਇਆ, ਮੇਰਾ ਪ੍ਰਗਟ ਨਹੀਂ ਹੋਇਆ, ਰਾਈਟ। 8 ਪੈਰ ਉਹਦੇ ਵਿੱਚ ਬਾਣੀ ਚੱਲੀ ਜਾਂਦੀ ਸੀਗੀ, ਕਈ ਵਾਰੀ ਸੁਖਮਨੀ ਸਾਹਿਬ ਦਾ ਵੈਸੇ ਉਹ ਰੰਗੀ ਰੂਹ ਆ ਸਮਝ ਲਓ। ਬਟ ਜਦੋਂ ਉਹ ਮਹਾਰਾਜ ਕੋ ਗਏ, ਮੈਨੂੰ ਨਾਮ ਚਾਹੀਦਾ, ਰਾਈਟ। ਐਂਡ ਅਰਦਾਸ ਕੀਤੀ, ਹੁਕਮਨਾਮਾ ਆਇਆ, ਮੈਨੂੰ ਯਾਦ ਨਹੀਂ, ਉੱਥੇ ਹੁਕਮਨਾਮਾ ਆਇਆ ਵਾਹੋ ਵਾਹੋ ਔਰ ਗੁਰਵਾਹ something, right, ਇਹਨਾਂ ਦੇ ਕੁਛ ਗੁਰ ਦੇ ਸ਼ਬਦ and based off of that experience ਉਹ ਕਹਿੰਦੇ ਮੇਰਾ ਰੋਮ ਸ਼ੁਰੂ ਹੋ ਗਿਆ, right। and just based off of I'm ਜਿੰਦਾ ਹੁਣ ਕਈ ਵਾਰੀ ਮੇਰਾ ਮਨ ਨਹੀਂ ਹੈਗਾ ਇੰਨਾ ਸਿਮਰਨ ਕਰਨ ਨੂੰ, ਕਈ ਵਾਰੀ ਬਾਣੀ ਜ਼ਿਆਦਾ ਪੜ੍ਹਨਾ, ਉੱਥੇ ਮੈਨੂੰ I think ਹਰ ਇੱਕ ਫੇਜ਼ ਹੁੰਦਾ, right। but ਮੇਰਾ ਉੱਥੇ ਥੋੜਾ ਜਿਹਾ ਕਨਫਿਊਜ਼ਨ ਨਹੀਂ, but ਵੈਸੇ ਵਿਚਾਰ ਆ, right।
ਅਸੀਂ ਕਹਿੰਦੇ ਇਹ ਦੋ ਚੀਜ਼ਾਂ ਸੇਮ ਹੀ ਆ, ਨਾਮ ਤੇ ਬਾਣੀ ਸੇਵਾ। ਲਾਈਕ ਜਿੰਨਾ ਮੈਂ ਸੋਚਦੀ ਆ, ਇਹ ਸਾਰੇ ਡਿਫਰੈਂਟ ਕਰੰਸੀਜ਼ ਆ ਸਮਝ ਲਓ, ਬਸ ਸਾਰੇ ਸੇਮ ਚੀਜ਼ ਜਦੋਂ ਤੁਸੀਂ ਵੇ ਕਰਦੇ ਆ ਸੇਮ ਆ ਜਾਂਦਾ। ਸੋ ਲਾਈਕ I'm just confused. I'm like, why? Like, I don't know if I'm confused or it's just I'm like, जब विचार है, right? Then I'm like, एक कोई नमा, like, I don't know, man. But on the, I'm just like, what was the need to ask, right? If ਸਾਰਾ ਕੁਝ ਉਹ ਪਹਿਲਾਂ ਹੈਗਾ ਆ, right? Like, if ਤੁਸੀਂ ਬਾਬਾ ਜੀ ਪੁੱਛੋ, ਜਿੰਨਾ ਅਸੀਂ ਸਾਡੇ ਵਿਚਾਰ ਸੀਗਾ ਉਦੋਂ, like, same ਚੀਜ਼ ਹੈ, right? Like, ਬਾਣੀ ਤੇ ਸਿਮਰਨ, right? Currency ਦੇ ਆ, so, I don't know. Sorry, ਲੰਬਾ ਚਾਰ ਤੁਰ ਜਿਹਾ ਹੋ। ਇਹ ਭੈਣ ਜੀ ਅਸਲ ਦੇ ਵਿੱਚ ਗੱਲ ਇਹ ਹੈ ਵੀ ਕਈ ਵਾਰੀ ਉਹ ਅਵਸਥਾ ਉੱਚੀ ਦੀਆਂ ਗੱਲਾਂ ਨੇ ਉਹ ਆਪਣੀ ਸਮਝ 'ਚ ਵੀ ਨਹੀਂ ਆ ਸਕਦੀਆਂ। ਤੇ ਕਈ ਵਾਰੀ ਹੁੰਦਾ ਨਾਮ ਬਖਸ਼ਣ ਦਾ ਅਰਥ ਹੁੰਦਾ ਵੀ ਜਿਹੜਾ ਜਪਾ ਜਾਪ ਨਾਮ ਆਪਣੇ ਆਪ ਚੱਲਦਾ ਨਾ ਅੰਦਰ, ਤੇ ਉਹ ਚੱਲਣ ਦੀ ਗੱਲ ਹੋਰ ਹੁੰਦੀ ਹੈ ਨਾ। ਬਹੁਤਾ ਉਹਦੇ ਬਾਰੇ ਦੱਸ ਵੀ ਨਹੀਂ ਸਕਦੇ ਕਿਉਂਕਿ ਨਾ ਤਾਂ ਦਾਸ ਤੇ ਚੱਲਦਾ, ਹੁਣ ਮਹਾਂਪੁਰਖ ਜਿੰਨਾ ਚੱਲਦਾ ਉਹ ਵੀ ਨਹੀਂ ਦੱਸ ਸਕਦੇ ਹੁੰਦੇ। ਤਾਂ ਇਸ ਕਰਕੇ ਸ਼ੁਰੂ ਦੇ ਵਿੱਚ ਜਿਵੇਂ ਤੁਸੀਂ ਆਪ ਹੀ ਉੱਤਰ ਦਿੱਤਾ ਹੈ ਵੀ ਇੱਕ ਫੇਜ਼ ਹੁੰਦਾ ਹੈ ਨਾ, ਉਹ ਆਪੇ ਹੀ ਆਪਣੇ ਆਪ ਹੀ ਅੰਦਰੋਂ ਉਹ ਮੰਗ ਨਿਕਲਦੀ ਹੈ, ਆਪਣੇ ਆਪ ਹੀ ਚੀਜ਼ਾਂ ਹੁੰਦੀਆਂ ਰਹਿੰਦੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ ਜਦੋਂ ਆਪਾਂ ਚੱਲਦੇ ਜਾਂਦੇ। ਸਟਾਰਟਿੰਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਵਿਚਾਰ ਕਰਨ ਦੀ ਲੋੜ ਨਹੀਂ, ਬਸ ਚੱਲੀ ਜਾਓ, ਜਿਵੇਂ ਵੀ ਦੋਨੇ ਚੀਜ਼ਾਂ ਇੱਕੋ ਹੀ ਸਮਝ ਕੇ ਚੱਲਦੇ ਰਹੋ। ਇਹੋ ਜਿਹੀ ਜਿਹੜੀ ਮੰਗ ਹੈ ਉਹ ਅੰਦਰੋਂ ਨਿਕਲਣੀ, ਜਾਂ ਉਹ ਕਿਵੇਂ ਭਾਈ ਸਾਹਿਬ ਦੇ ਹੋਇਆ, ਜਾਂ ਉਹ ਮਹਾਰਾਜ ਨਾਲ ਜੁੜੇ ਹੋਏ ਸੀ ਬਹੁਤ ਜ਼ਿਆਦਾ, ਤੇ ਮਹਾਰਾਜ ਦਾ ਰੂਪ ਹੋਏ ਹੋਏ ਸੀਗੇ, ਤਾਂ ਉਹਨਾਂ ਬਾਰੇ ਆਪਾਂ ਜ਼ਿਆਦਾ ਐਕਸਪਲੇਨ ਨਹੀਂ ਕਰ ਸਕਦੇ ਜਾਂ ਕੋਈ ਕਮੈਂਟ ਨਹੀਂ ਕਰ ਸਕਦੇ ਕਿਉਂਕਿ ਆਪਾਂ ਨੂੰ ਅਵਸਥਾ ਦਾ ਉਹਨਾਂ ਦੀ ਦਾ ਅੰਦਾਜ਼ਾ ਵੀ ਨਹੀਂ। ਤੇ ਇਸ ਕਰਕੇ ਪਰ ਆਪਣੇ ਵਾਸਤੇ ਇਹੀ ਸਿੱਖਿਆ ਹੈ ਵੀ ਆਪਾਂ ਜਿਵੇਂ ਚੱਲਦੇ ਆਂ, ਜੇ ਬਾਣੀ ਨਾਲ ਜੀ ਕਰਦਾ ਬਾਣੀ ਪੜ੍ਹੀ ਜਾਓ, ਤੇ ਨਾਮ ਸਿਮਰਨ ਕਰਨ ਦਾ ਜੀ ਕਰਦਾ ਵਾਹਿਗੁਰੂ ਗੁਰੂ ਮੰਤਰ ਦਾ ਜਾਂ ਮੂਲ ਮੰਤਰ ਸਿਮਰਨ ਕਰਨ ਦਾ ਜੀ ਕਰਦਾ ਤਾਂ ਮੂਲ ਮੰਤਰ ਕਰੀ ਜਾਓ, ਜੇ ਦਸਾਂ ਪਾਤਸ਼ਾਹ ਨਾਮ ਜਪਣ ਦਾ ਜੀ ਕਰੀ ਜਾਂਦਾ ਤਾਂ ਨਾਮ ਜਪੀ ਜਾਓ, ਤੇ ਦੋ ਤੁਕਾਂ ਜਪੀ ਜਾਓ। ਤੇ ਇਸ ਕਰਕੇ ਇਹ ਤਾਂ ਸਾਰੀਆਂ ਚੀਜ਼ਾਂ ਹੀ ਫਾਇਦਾ ਦਿੰਦੀਆਂ, ਇੱਕੋ ਨਾਲ ਹੀ ਜੋੜ ਦਿੰਦੀਆਂ। ਉੱਤੇ ਜਾ ਕੇ ਸਾਰੀਆਂ ਚੀਜ਼ਾਂ ਨੇ ਇੱਕ ਹੀ ਹੋ ਜਾਣਾ, ਥੱਲੋਂ ਥੱਲੋਂ ਜਿਹੜੇ ਜਿਵੇਂ ਕਹਿ ਲਓ ਵੀ ਚਾਰ ਰਾਹ ਜਾਂਦੇ ਆ, ਉੱਥੇ ਜਾ ਕੇ ਇੱਕੋ ਹੀ ਥਾਂ ਤੇ ਜਾਂਦੇ ਆ। ਠੀਕ ਹੈ ਭੈਣ ਜੀ ਕਿ ਨਹੀਂ? ਨਹੀਂ ਠੀਕ ਹੈ, ਮੈਨੂੰ ਉਹਦੀ ਗੱਲ ਸੁਣ ਕੇ I'm like, ਠੀਕ ਹੈ, but it's just like I'm like, yo man, ਵਿਚਾਰ ਕਲੀਅਰ ਹੋ ਗਈ ਸੀਗੀ, ਹੋਰ ਵਿਚਾਰ ਆ ਗਈ। ਆਈ ਡੋਨਟ ਨੋ, ਮੈਨੂੰ ਲੱਗਦਾ ਕਈ ਵਾਰੀ ਜਿਹੜਾ ਅਸੀਂ ਵੈਸਟਰਨ ਸੋਸਾਇਟੀ ਆ, ਅਸੀਂ ਬਹੁਤ ਜ਼ਿਆਦਾ ਸੋਚਦੇ ਹਾਂ। ਜਿਹੜੇ ਜਿਹੜੇ ਇੰਡੀਅਨ, ਜਿਹੜੇ ਤੁਸੀਂ ਜ਼ਿਆਦਾ, ਲਾਈਕ ਨੋ ਆਫੈਂਸ, ਜਿਹੜੇ ਇੰਡੀਆ ਦੇ ਜੰਪਰ ਆ ਉਹ ਜ਼ਿਆਦਾ ਗੱਲ ਮੰਨ ਜਾਂਦੇ। ਜਿਹੜੇ ਅਸੀਂ ਵੈਸਟਰਨ ਬੋਰਡ, ਅਸੀਂ ਬਹੁਤ ਜ਼ਿਆਦਾ ਲਾਈਕ ਕੰਟੈਂਪਲੇਟ ਐਂਡ ਇੰਟੈਲੈਕਚੁਅਲਾਈਜ਼ ਕਰਦੇ ਹਰ ਗੱਲ, ਹਰ ਗੱਲ ਨਹੀਂ ਸਮਝ ਸਕਦੀ, ਰਾਈਟ? ਲਾਈਕ ਇਹ ਹੁਣ ਸਿੱਖ, ਹੁਣ ਬੰਦਿਆਂ ਮੈਂ ਬੰਦਿਆਂ ਦਾ ਹਰ ਬੰਦਾ ਵੱਖਰਾ ਹੁੰਦਾ ਹੈ। ਕੋਈ ਬੰਦੇ ਇੱਧਰ ਦੇ ਵੀ ਇਸ ਤਰ੍ਹਾਂ ਹੀ ਹੁੰਦੇ ਆ, ਗੱਲ ਕਈ ਮੰਨ ਲਈ, ਭਾਗਾਂ ਤੇ ਵੀ ਹੁੰਦਾ, ਕਰਮਾਂ ਤੇ ਸੁਭਾਅ ਤੇ ਵੀ ਹੁੰਦਾ, ਵੱਖਰੀ ਗੱਲ ਹੁੰਦੀ ਹੈ ਸਾਰਿਆਂ ਦੀ। ਜ਼ਰੂਰੀ ਨਹੀਂ ਵੀ ਸਾਰੇ ਇੱਧਰ ਦੇ। ਹਾਂਜੀ ਥੋੜਾ ਫਰਕ ਤਾਂ ਹੈਗਾ ਵੀ ਇੱਧਰਲੇ ਬੰਦਿਆਂ ਦੀ ਪੜ੍ਹਾਈ ਦਾ ਜਾਂ ਇਨਵਾਇਰਮੈਂਟ ਦਾ ਬਹੁਤ ਫਰਕ ਹੈ ਇੰਡੀਆ ਦੇ ਨਾਲ। ਤੇ ਕਿਉਂਕਿ ਇੱਧਰ ਦਾ ਇਨਵਾਇਰਮੈਂਟ ਜਿਹੜੇ ਪਲੇ ਹੁੰਦੇ ਆ ਜਾਂ ਵੱਡੇ ਹੋਏ ਹੁੰਦੇ ਆ, ਉਹ ਥੋੜੇ ਇਸ ਤਰ੍ਹਾਂ ਬੇਪਰਵਾਹ ਜਿਹੇ ਹੁੰਦੇ ਆ, ਉਹ ਜ਼ਿਆਦਾ ਸੋਚਦੇ ਨੇ। ਪਰ ਆਪਣੇ ਵਾਸਤੇ ਸਿੱਖਿਆ ਹੀ ਹੈ ਵੀ, ਕਿਉਂਕਿ ਹੁਣ ਵੀ ਜਿਵੇਂ ਇੱਕ ਐਗਜ਼ਾਮਪਲ ਹੋਰ ਦਿੰਦਾ ਮੈਂ, ਬਾਬਾ ਜੀ ਭਗਤ ਜੀ ਕਹਿੰਦੇ ਵੀ ਸ੍ਰੀ ਸਾਹਿਬ ਸਾਹਮਣੇ ਲੈ ਕੇ ਅਰਦਾਸ ਕਰਿਆ ਕਰੋ, ਹਜ਼ੂਰ ਸਾਹਿਬ ਕਰਦੇ ਆ ਤੇ ਜਾਂ ਬਾਕੀ ਥਾਵਾਂ ਤੇ ਕਰਦੇ ਆ। ਇੱਕ ਦਿਨ ਇੱਕ ਸਿੰਘ ਨੇ ਮੈਨੂੰ ਭੇਜਿਆ ਵੀ ਬਾਬਾ ਅਤਰ ਸਿੰਘ ਜੀ ਕਹਿੰਦੇ ਵੀ ਇਉਂ ਨਹੀਂ ਕਰਨੀ, ਹੱਥ ਜੋੜ ਕੇ ਅਰਦਾਸ ਕਰਨੀ ਹੈ, ਸ੍ਰੀ ਸਾਹਿਬ ਲੈ ਕੇ ਕਿਉਂ ਅਰਦਾਸ ਕਰਨੀ। ਤਾਂ ਹੁਣ ਦੋ ਮਹਾਂਪੁਰਖ ਹੈ, ਗੱਲ ਉਹ ਵੱਖਰੀ ਵੱਖਰੀ ਕਹੀ ਜਾਂਦੇ ਹੈ ਨਾ, ਤੇ ਪਰ ਉਹ ਗੱਲ ਨੂੰ ਫਿਰ ਇਗਨੋਰ ਕਰਨਾ ਪੈਂਦਾ ਉੱਥੇ। ਇਹ ਤੁਹਾਨੂੰ ਰਸਤੇ ਦੇ ਵਿੱਚ ਵੀ ਹੋਰ ਵੀ ਅੱਗੇ ਵੀ ਗੱਲਾਂ ਆਉਣਗੀਆਂ ਤੇ ਦਾਸ ਨੂੰ ਬਹੁਤ ਵਾਰੀ ਆਉਂਦੀਆਂ, ਉੱਥੇ ਫਿਰ ਉਹ ਗੱਲ ਛੱਡ ਦੇਵੇ ਵੀ ਹਾਂ ਠੀਕ ਹੈ ਕੋਈ ਗੱਲ ਨਹੀਂ, ਜਿਵੇਂ ਅਸੀਂ ਕਰਦੇ ਹਾਂ ਠੀਕ ਹੈ, ਤੇ ਚਾਹੇ ਦੂਜੇ ਮਹਾਂਪੁਰਖ ਇਸ ਤਰ੍ਹਾਂ ਕਹਿੰਦੇ ਹੀ ਸੀ। ਤਾਂ ਕਈ ਵਾਰੀ ਇਸ ਤਰ੍ਹਾਂ ਦੀ ਗੱਲਾਂ ਆਉਂਦੀਆਂ। ਹੁਣ ਜਿਵੇਂ ਭਗਤ ਜੀ ਦੇ ਕਹਿੰਦੇ ਵੀ ਜੇ ਤੁਸੀਂ ਚਾਹ ਪੀਂਦੇ ਹੋ ਤਾਂ ਤੁਹਾਨੂੰ ਦੁਬਾਰੇ ਜਾ ਕੇ ਪੰਜ ਪਿਆਰਿਆਂ ਕੋਲ ਪੇਸ਼ ਹੋਣਾ ਚਾਹੀਦਾ। ਕਈ ਹੁਣ ਮਹਾਂਪੁਰਖ ਹੋਏ ਉਹ ਆਪ ਹੀ ਚਾਹ ਪੀਂਦੇ ਸੀ, ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਫਿਰ ਇਗਨੋਰ ਹੀ ਕਰਨਾ ਪੈਂਦਾ ਹੈ। ਜ਼ਿਆਦਾ ਇਹਨਾਂ ਬਾਰੇ ਸੋਚਣਾ ਨਹੀਂ, ਬਸ ਜਿਵੇਂ ਜਿਹੜਾ ਰਸਤਾ ਨਾ ਉਹ ਤੇ ਬਸ ਨਾਮ ਜਪਣ ਦਾ ਤੇ ਪਰਉਪਕਾਰ ਕਰਨ ਦਾ ਹੈ ਵੀ ਉਹਦੇ ਤੇ ਚੱਲੀ ਜਾਓ ਚੱਲੀ ਜਾਓ ਚੱਲੀ ਜਾਓ। ਹਾਂਜੀ ਦੱਸੋ ਭੈਣ ਜੀ ਕਿ ਨਹੀਂ, ਗੱਲ ਹੋਰ ਨਹੀਂ ਕਲੀਅਰ ਹੋਈ ਕਿ ਨਹੀਂ, ਨਹੀਂ? ਮੇਰੇ ਕੋਲ ਸਵਾਲ ਕਦੇ ਨਹੀਂ ਮੁੱਕਦੇ ਜੀ। ਇੱਕ ਗੁਰਸਿੱਖ ਨੇ ਹੋਰ ਵੀ ਲਿਖਿਆ ਕੁਛ, ਉਹ ਕੀ ਲਿਖਿਆ ਉਹਨਾਂ ਨੇ, ਦੇਖ ਲਵਾਂ ਇੱਕ ਵਾਰੀ।
ਰॉ ਮਟੀਰੀਅਲ ਨਹੀਂ, ਰॉ ਮਟੀਰੀਅਲ ਬਾਰੇ ਨਹੀਂ ਉਹ ਸੰਸਾ ਕਰਨਾ। ਰॉ ਮਟੀਰੀਅਲ ਜਿਹੜਾ ਹੁੰਦਾ ਹੈ ਵੀ ਉਹ ਜਿਹਦੇ ਤੋਂ ਮਰਜ਼ੀ ਆਪਾਂ ਲੈ ਸਕਦੇ ਹਾਂ। ਜਿਵੇਂ ਕੱਚਾ ਜਿਹੜਾ ਆਟਾ ਲੈ ਲਿਆ, ਮੰਨ ਲਓ ਕਿਸੇ ਪ੍ਰੇਮੀ ਨੇ ਆਟਾ ਦੇਤਾ, ਤੇ ਉਹ ਨਹੀਂ ਸੋਚਣਾ ਵੀ ਇਹ ਸ਼ੂਦਰ ਦੇ ਘਰੋਂ ਆਟਾ ਆਇਆ ਹੈ। ਤੇ ਜੇ ਕਿਸੇ ਨੇ ਦੁੱਧ ਦੇਤਾ ਤੇ ਉਹ ਨਹੀਂ ਸੋਚਣਾ ਵੀ ਦੁੱਧ ਦੇ ਘਰੋਂ, ਉਹ ਬਣਾਉਣਾ ਆਪ ਹੈ। ਬਣਾਉਣ ਦੀ ਜਿਹੜੀ ਉਹ ਮਰਿਆਦਾ ਹੈ ਉਸ ਟਾਈਮ ਮਰਿਆਦਾ ਰੱਖਣੀ ਹੈ। ਕੱਚੀਆਂ ਚੀਜ਼ਾਂ ਸਾਰੀਆਂ ਇਸੇ ਤਰ੍ਹਾਂ ਹੀ ਵਰਤੀਆਂ ਜਾਂਦੀਆਂ, ਜਿਹੜੀਆਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣ, ਦੁੱਧ ਹੈ, ਆਟਾ ਹੈ, ਖੰਡ ਹੈ, ਘਿਓ ਹੈ, ਤੇ ਜਾਂ ਹੋਰ ਵੀ ਸਬਜ਼ੀ ਹੈ ਜਾਂ ਕੁਛ ਵੀ ਹੈ, ਉਹ ਆਪਾਂ ਲੈਂਦੇ ਹਾਂ। ਆਪਾਂ ਕਹੀਏ ਵੀ ਸਬਜ਼ੀ ਵਾਲੇ ਤਾਂ ਇਸ ਤਰ੍ਹਾਂ ਉਹਨੂੰ ਧੋ ਕੇ ਵਰਤ ਲਵੋ। ਸਬਜ਼ੀ ਲੈ ਲਈ ਜਾਂ ਕਿਤੋਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਹਾਂ, ਚੰਗੀ ਗੱਲ ਹੈ। ਕਈ ਤਾਂ ਗੁੱਸੇ ਕਿੱਦੋਂ ਵੀ ਗਾਹ ਦਿੰਦੇ ਉਹ ਖੰਡ ਵੀ ਆਪਦੀ ਬਣਾਉਂਦੇ ਆ, ਘਿਓ ਵੀ ਆਪਦਾ ਘਰ ਦਾ, ਸਾਰੀਆਂ ਚੀਜ਼ਾਂ ਆਪਦੀਆਂ ਘਰ ਦੀਆਂ। ਤੇ ਇਹ ਵੀ ਹੋਰ ਵੀ ਚੰਗੀ ਗੱਲ ਹੁੰਦੀ ਹੈ ਜੇ ਹੋ ਜਾਵੇ, ਪਰ ਨਹੀਂ ਤਾਂ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਦੂਜੇ ਤੋਂ ਲਈਆਂ ਜਾ ਸਕਦੀਆਂ। ਉਹਦੇ ਬਾਰੇ ਵਿਚਾਰ ਕਰਨ ਦੀ ਬਹੁਤੀ ਲੋੜ ਨਹੀਂ, ਤੇ ਉਸ ਬਾਰੇ ਤਾਂ ਆਪਾਂ ਫਿਰ ਅਰਦਾਸ ਕਰਦੇ ਹਾਂ ਤੇ ਉਹ ਭੁੱਲਾਂ ਦੀ, ਤੇ ਉਹਦੇ ਵਿੱਚ ਸਾਰਾ ਕਵਰ ਹੀ ਹੋ ਜਾਂਦਾ। ਠੀਕ ਹੈ ਜੀ, ਕਰੀਏ ਸਮਾਪਤੀ ਫਿਰ। ਆਪ ਜੀ ਨੂੰ ਐਰਿਕ ਸਿੰਘ ਜੀ ਗੱਲ ਕਲੀਅਰ ਹੋਈ ਕਿ ਨਹੀਂ? ਇਹੀ ਪੁੱਛਦੇ ਸੀ ਤੁਸੀਂ ਕਿ ਕੁਝ ਹੋਰ ਪੁੱਛਦੇ ਸੀ? ਹਾਂਜੀ, ਚਲੋ ਗੁਰੂ ਸਾਹਿਬ ਪਾਤਸ਼ਾਹ ਨਾਮ ਲਈਏ, ਫਿਰ ਫਤਿਹ ਬੁਲਾਈਏ। ਨੈਕਸਟ ਵੀਕ ਮਿਲਦੇ ਹਾਂ। ਇੱਕ ਦਾਸ ਅੰਦਾਸ ਨੇ ਐਤਕੀ ਸੈਟਰਡੇ ਕੋਸ਼ਿਸ਼ ਕਰੂੰਗਾ ਦੀ ਜਿਹੜਾ ਲਾਸਟ ਸਲੋਕ ਰਹਿ ਗਿਆ ਉਹ ਪੂਰਾ ਕਰਕੇ ਤੇ ਅੱਗੋਂ ਨੈਕਸਟ ਵੀਕ ਤੋਂ ਜਾਪ ਸਾਹਿਬ ਸ਼ੁਰੂ ਕਰਨ ਦਾ। ਤੇ ਕਿਉਂਕਿ ਪਿਛਲੇ ਵੀਕ ਦਾ ਥੋੜਾ ਦਾਸ ਬਿਜ਼ੀ ਚੱਲ ਰਿਹਾ ਤੇ ਹੋਈ ਨਹੀਂ ਜਾਂਦਾ, ਤੇ ਮੈਂ ਇਹਦੀ ਜਗ੍ਹਾ ਕਿਸੇ ਹੋਰ ਦਿਨ ਹੋ ਜਾਵੇ ਤੇ ਸੈਟਰਡੇ ਹੋ ਜਾਵੇ ਤਾਂ ਵੀ ਠੀਕ ਹੈ, ਜਾਂ ਫਿਰ ਇਸ ਵੀਕ ਵੀ ਨਹੀਂ ਹੋਣਾ, ਫਿਰ ਨੈਕਸਟ ਵੀਕ ਤੇ ਗੱਲ ਜਾਊਗੀ। ਤੇ ਪਰ ਫਿਰ ਆਪ ਜੀ ਨੂੰ ਜਾਪ ਸਾਹਿਬ ਦਾ ਲਿੰਕ ਵੀ ਪਾਊਗਾ, ਜਿਹੜੇ ਉਹ ਜੁਆਇਨ ਕਰ ਲਿਆ ਕਰਨ ਜਾਂ ਸੁਣ ਲਿਆ ਕਰਨ। ਹੌਲੀ ਹੌਲੀ ਫਿਰ ਵਧੀਆ ਅਭਿਆਸ ਹੁੰਦਾ ਰਹਿੰਦਾ ਜਾਪ ਸਾਹਿਬ ਦੀ ਬਾਣੀ ਦਾ। ਤੇ ਬਾਕੀ ਜਿਹੜਾ ਹੈ ਤੋ ਤੁਕਾਨ ਜਪੋ, ਹਮ ਮਾਤੇ ਹੀਣ ਮੂਰਖ ਮੁਗਧ ਅੰਧੇ, ਸਾਤੇ ਗੋਰੇ ਮਾਰਗੇ ਪਾਏ। ਅਰਥਾਂ ਸਹਿਤ ਬੋਰਡ ਤੇ ਲਿਖੋ, ਕਾਪੀ ਤੇ ਲਿਖੋ, ਕਾਪੀ ਬੋਰਡ ਦੀ ਫੋਟੋ ਖਿੱਚ ਕੇ ਦਾਸ ਨੂੰ ਗਰੁੱਪ 'ਚ ਭੇਜ ਦੇਵੋ। ਤੇ ਬਾਣੀ ਦੇ ਜਿੰਨਾ ਜਾਪ ਕਰੋਗੇ ਉਹਨਾਂ ਸਾਰੇ ਸੰਸ਼ੇ ਹੌਲੀ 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 ਮਿਟਦੇ ਜਾਂਦੇ, ਸਵਾਲ ਸੂਲ ਜੇ ਹਟ ਜਾਂਦੇ। ਇੱਕ ਵਾਰੀ ਚੱਲੋ ਸਹੀ, ਜਾਪ ਕਰਨ ਵਾਲੇ ਪਾਸੇ ਵਧੋ, ਬਾਣੀ ਦਾ ਅਭਿਆਸ ਕਰਨ ਵਾਲੇ ਪਾਸੇ ਵਧੋ। ਠੀਕ ਹੈ ਜੀ, ਬੇਅੰਤ ਭੁੱਲਾਂ ਦੀ ਮਾਫੀ, ਸੰਖ ਅਤੇ ਬਖਸ਼ਣ ਹਾਰਾ, ਨਾਨਕ ਸਾਹਿਬ ਸਦਾ ਤਿਆਰਾ। ਵਾਹਿਗੁਰੂ ਜੀ ਕਾ ਖਾਲਸਾ।